तो मैं लोगों को ये जरूर कहना चाहूंगी कि अपनी नैगेटिव है जी वो चेंज करो, क्योंकि मतलब कुड़ियां नू इस लाइन च अगे वधन दवो। आप किसी नाल सांझा काम कर लैंदे आ ते वह बंदा पता अगों की करदा, उहदा रिएक्ट मतलब कि आपां नू शो करूगा कि हाँ मैं थोड़ा बहुत कर दूं बहुत कर दूं, बट वो फिर पता की करूगा हिसाब लिखण लई। मतलब आपां ने कोई हिसाब भी नहीं लिखिया है ना, आपां वो बंदे नाल फैमिली तरह वरत रहे हो, आपां नू शो कर रहा है कि आपां फैमिली आ फैमिली आ, क्योंकि आपां जदों जिथे फैमिली बन जाओ उत्थे हिसाब किताब नहीं हुंदे। मेरी सब तो बेस्ट फ्रेंड्स अपनियां हैगियां ने हरमन बराड़ ते अपना मुस्कान सिद्धू, मेरे बहुत क्लोजली फ्रेंड ने, असीं डेली फोन ते गल भी करदे आ। मतलब साडा इशू है नहीं कि हाँ वो मेरे घोड़िया चाहता मेरी वो मतलब कॉम्पीटिटर है, इदा असं कदम सोचा ही नहीं। जगराओं आ रही असं वे वास्ते भी सलाह करते हैं कि आप कट्ठे जावे कट्ठे एक दिन जावे, मतलब सू ए हों हर एक जगह पर कट्ठे जाइए। एक तेजी बाई है तो एक हैरी वीरा मेरा जी, जो मैंने हमेशा गाइड करते रहते हैं कि तेरे लिए चीज़ सही है तेरे लिए चीज़ गलत आ, तो मैंने हमेशा सही गलत का दसते रहेंगे। मोस्ट मतलब इंपोर्टेंट मेरे लिए दोनों परसन ने हैरी वीरा तेजी, उसकी पर्सनैलिटी इन्नी ज्यादा बेस्ट थी। नौकरा सीगा वो मिंटू रोड वाले दा बच्चा सीगा, ठीक है हाँ जी। ते फिर मतलब उसकी पिछले साल 6 जून नूं उसकी डेथ हो गई सीगी। मेरा ड्रीम तो हैगा मैं हॉर्स दी डॉक्टर बनना। भी जी आपां मनुखां हां जी, देवते ने आपां तों एक पद भी इन्हां दी उच्ची आ गई अपने नूं। उन्हां नूं मेरे ताया जी ने धमकी तक देती सीगी, अच्छा कि हाँ राइडिंग नहीं करनी तू, बच्ची नूं जे राइडिंग सिखाएंगा मैं कर दूंगा। फिर मैंने बहुत स्ट्रगल करना पाया। पहली गल तो मेरी फैमिली तो मतलब मेरे सिर्फ पापा राजी सी है ना, अच्छा। ते मतलब मम्मा राजी सी, बाकी जो आप गल करिए रिश्तेदार की है ना चाचे हाँ। ताया की वो तो बिल्कुल भी राजी नहीं सी। समा के मेरे पापा आके कहने से तू कुड़ी केड़े कम च पाया, अच्छा। क्यों पाया कुड़ी ने अगे व्याह कुड़ी का विह करना तू ये वो इदा दिन गल् ज्यादातर आप एवं कही। मैंने बहुत स्ट्रगल करना पाया। अपने को स्टालियन राजू आ, ये डायरेक्ट अलीशान का बच्चा गा, ये 63+ हाइट आ गई, ठीक है हाँ जी। बिलकुल भी नहीं सीगा, अच्छा। शौक मेनू पिया ते मैं स्टार्टिंग की, मैं वीडियो देखदी हुंदी सी पहला। भाई जी मेरी एज 16 साल है, मैं प्लस 1 क्लास च, अच्छा एज हजे 16 साल देख लो दोस्तों, तुम देख सकते हो भी एक जवानी के उस पड़ा ते आ जिथों जिंदगी मोड़ मुड़ने होंगे है ना। कहते होंगे जिदा आ उम्र के पैर भड़क गया वो मुड़ के दुबारे पैर सही राह आते पता ही नहीं कि समा लग जाए। तो रघु एक ना मैं होर गल करनी है जरूरी, जिम्मे अपने कहते होंगे भी अपने विदेशी भरावान बिना है ना, अपने पंजाब कद कहते किसी की गति नहीं हुई, चाहे अपना दिल्ली वाला किसान अंदोलन थी, चाहे अपने घर कहते रंगले चुवारे बन गए, जिम्मे कहते होंगे कहना भी कितों बनने से रंगले चुवारे, ये सामभ लाना बलायत पंजाब नूं है ना। तो सोडी जिंदगी दे विच भी कोई अपने बाहरले भरावान ने देखिया भी यार भी कुड़ियां बखरा काम कर रही हैं ने भी सपोर्ट करिए? हाँ जी हैगे ने वीरे, मतलब आस्ट्रेलिया तो वीरा मेरा तनवीर वीरा ते गुरताज वीरा है ना हिम्मत वीरा, ये सारे मतलब मैं बहुत सपोर्ट करते नेगे ते मतलब पापा नाल बहुत क्लोजली साडा रिलेशन है ना जी, अच्छा भी फैमिली रिलेशन बने हुए ने। हाँ जी ते मतलब वो मैं बहुत सपोर्ट करते नेगे, जे मैं कोई भी चीज़ की लड़ होंगी मैं आई थिंक उन्होंने सिर्फ एक बार फोन करना होंगे तो मैं हरेक चीज़ लिया के दे देंगे ने। उधरों मैं जे मतलब उधरों तो अवेलेबल नहीं होंगी है ना दूर भेजने, तो मैं जद पैसे पा दो शिफ्टां कम ने करदे बन के वांग मशीना है ना, ते ओह चाहुंदे ने उत्थे बैठे भी यार जिहड़े साडे किते ना किते जज्बात दबे गए भी ओह साडे पंजाब बैठे भैणां भरावां राहीं ਜਾਂ ਜਿਹੜੇ ਕੋਈ ਬੱਚੇ ਵੱਖਰਾ ਕੰਮ ਕਰ ਰਹੇ ਨੇ ਹੈ ਨਾ ਵੀ ਉਹਨਾਂ ਰਾਹੀਂ ਜਿਹੜਾ ਉਹ ਪੂਰਾ ਹੋ ਸਕੇ ਹੈ ਨਾ। ਹਾਂਜੀ ਹਾਂਜੀ ਤੁਸੀਂ ਐਂ ਨਾਲ ਵੀ ਆਹ ਦੇਖ ਲਓ ਇਹਨੇ ਕਿਵੇਂ ਰਬ ਨੂੰ ਦੇਖ ਕੇ ਮਰੀ ਨਾਲ ਦੀ ਨਾਲ ਕਲਕੈਰੀ ਹੈ ਨਾ ਅਤੇ ਵਾਲਾ ਹੋਆ ਬਿਲਕੁਲ ਹੈ ਨਾ। ਅਤੇ ਆ ਜਾਓ ਦੋਸਤੋ ਅੱਗੇ ਕਰਦੇ ਹਾਂ ਗੱਲਾਂ ਬਾਤਾਂ ਖਾਸ ਗੱਲਾਂ ਬਾਤਾਂ। ਹਾਂਜੀ ਦੋਸਤੋ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਸੁਖੀ ਸ਼ੇਰਗਿੱਲ ਪਿੰਡ ਹਰੀਗੜ੍ਹ ਜ਼ਿਲ੍ਹਾ ਬਰਨਾਲਾ। ਦੋਸਤੋ ਜਿਵੇਂ ਤੁਸੀਂ ਪੋਸਟਰ 'ਤੇ ਦੇਖ ਲਿਆ ਹੋਣਾ ਹੈ ਨਾ ਅੱਜ ਮੈਂ ਪਹੁੰਚਿਆ ਵਿਆ ਰੰਧਾਵਾ ਸਟੱਡ ਫਾਰਮ ਪਿੰਡ ਝੰਡੀ ਡਕਾਲਾ ਰੋਡ ਜ਼ਿਲ੍ਹਾ ਪਟਿਆਲਾ ਹੈ ਨਾ। ਇੱਥੇ ਆਪਾਂ ਮਿਲਣ ਆਇਆ ਅੱਜ ਤੁਹਾਨੂੰ ਇੱਕ ਮੈਂ ਅਜਿਹੀ ਹਸਤੀ ਨਾਲ ਮਿਲਾਉਣ ਆਇਆ ਜਿਹਨੂੰ ਆਪਾਂ ਕਹਿ ਦਈਏ ਵੀ ਆਉਣ ਵਾਲੇ ਸਮੇਂ ਦੇ ਵਿੱਚ ਨਾ ਘੋੜਿਆਂ ਦੀ ਦੁਨੀਆ 'ਤੇ ਇੱਕ ਵੱਖਰਾ ਨਾਮ ਹੋਊਗਾ, ਇੱਕ ਉੱਚਾ ਕੱਦ ਹੋਊਗਾ। ਅਤੇ ਆਪਾਂ ਕਿਹਨੂੰ ਮਿਲਣ ਆਇਆਂਗੇ? ਪਹਿਲਾਂ ਤਾਂ ਇੰਸਟਾਗ੍ਰਾਮ ਦੀ ਆਈ ਡੀ ਦੇਖ ਲਓ, ਸਾਡੀ ਨੌਜਵਾਨ ਬੱਚੀ ਆ ਗਈ ਰਬੂ ਅੰਡਰਸਕੋਰ 786। ਬੱਚੀ ਨਾਲ ਮੁਲਾਕਾਤ ਹੋਈ ਤੀ ਮੇਰੀ ਰਬੂ ਨਾਲ,
ਜਿਹੜਾ ਤਲਵੰਡੀ ਸਾਬੋ ਘੋੜਿਆਂ ਦਾ ਮੇਲਾ ਲੱਗਿਆ ਸੀ ਉੱਥੇ ਜਿੱਦਣ ਨੁਮਾਇਸ਼ ਸੀ ਨਾ ਜਾਨਵਰਾਂ ਦੀ ਤਾਂ ਉੱਦਣ ਇਹਨੂੰ ਦੇਖਿਆ ਮੈਂ ਘੋੜਿਆਂ ਦੇ ਉੱਪਰ ਸਵਾਰੀ ਕਰਦੀ ਨੂੰ ਰਾਈਡਿੰਗ ਕਰਦੀ ਨੂੰ ਤਾਂ ਇੱਕ ਇੰਨੀ ਦਲੇਰੀ ਦੇ ਨਾਲ ਵੀ ਨਹੀਂ ਆਪਾਂ ਕਹਿ ਦਿੰਦੇ ਹਾਂ ਵੀ ਆਪਣੀਆਂ ਬੱਚੀਆਂ ਧੀਆਂ ਆਪਣੀਆਂ ਹੈ ਨਾ ਘੋੜਿਆਂ ਵਾਲੀ ਦੁਨੀਆ ਦੇ ਵਿੱਚ ਪਈਆਂ ਨੇ ਬਾਹਲੀ ਖੁਸ਼ੀ ਦੀ ਗੱਲ ਆ ਪਰ ਜਿਹੜਾ ਇਹਦੇ ਵਿੱਚ ਇੱਕ ਜਜ਼ਬਾਤ ਹੀ ਸਵਾਰੀ ਕਰਨ ਵਾਲਾ ਇੰਨੀ ਦਲੇਰਤਾ ਭਰਿਆ ਹੈ ਨਾ ਅਤੇ ਉਹ ਕਿੱਥੋਂ ਆਇਆ ਕਿੰਨਾ ਸਮਾਂ ਹੋ ਗਿਆ ਇਹਨੂੰ ਇਸ ਦੁਨੀਆ 'ਚ ਪਈ ਨੂੰ ਅਤੇ ਪਰਿਵਾਰ ਦਾ ਪਿਛੋਕੜ ਕੀ ਆ ਹੈ ਨਾ ਅਤੇ ਵੀ ਇੰਨੀ ਦਲੇਰੀ ਆਉਣ ਦਾ ਕਾਰਨ ਕੀ ਆ ਖੂਨ ਦੇ ਵਿੱਚ ਕਿੰਨਾ ਸਮਾਂ ਹੋ ਗਿਆ ਆਪਾਂ ਕਹਿ ਦਈਏ ਵੀ ਪਰਿਵਾਰ ਤੋਂ ਇਹ ਸ਼ੌਂਕ ਸੀਗਾ ਜਿਵੇਂ ਆਪਾਂ ਕਹਿੰਦੇ ਵੀ ਇੱਕ ਜੱਦੀ ਪੁਸ਼ਤੀ ਚੀਜ਼ ਚੱਲੀ ਆਈ ਹੋਈ ਆਉਂਦੀ ਆ ਹੈ ਨਾ ਜਾਂ ਫਿਰ ਇੱਕ ਚੀਜ਼ ਮਿਲੀ ਹੁੰਦੀ ਆ ਆਪਾਂ ਨੂੰ ਜਵਾਨੀ ਪਹਿਰੇ ਦੇ ਵਿੱਚ ਕਿਸੇ ਯਾਰ ਦੋਸਤ ਤੋਂ ਉਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਰਘੂ ਕੀ ਹਾਲ ਨੇ ਸਤਿ ਸ਼੍ਰੀ ਅਕਾਲ ਅਤੇ ਸਵਾਗਤ ਆ ਤੁਹਾਡਾ ਸਾਡੀ ਵੀਡੀਓ ਦੇ ਵਿੱਚ ਥੈਂਕ ਯੂ ਸੋ ਮੱਚ ਬਾਈ ਜੀ ਧੰਨਵਾਦ ਅਤੇ ਮੈਨੂੰ ਅੱਜ ਆਪ ਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ ਹੈ ਨਾ ਵੀ ਮੈਂ ਤੁਹਾਡੀ ਇੰਟਰਵਿਊ ਕਰਨ ਆਇਆ ਗਾ ਵੀ ਮੈਨੂੰ ਮਾਣ ਆ ਵੀ ਤੁਸੀਂ ਆਪਣੇ ਪੰਜਾਬ ਦੀਆਂ ਧੀਆਂ ਹੈ ਨਾ ਆਪਣੇ ਤਲਵੰਡੀ ਸਾਹਿਬ ਮੇਲੇ 'ਤੇ ਆਈਆਂ ਸੀਗੀਆਂ ਵੀ ਅਸੀਂ ਤੁਹਾਨੂੰ ਪ੍ਰਮੋਟ ਕਰੀਏ ਹਾਂਜੀ ਥੈਂਕ ਯੂ ਸੋ ਮੱਚ ਅਤੇ ਸਭ ਤੋਂ ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਤੁਹਾਡੀ ਏਜ ਕਿੰਨੀ ਆ ਅਤੇ ਕਿਹੜੀ ਕਲਾਸ 'ਚ ਪੜ੍ਹਦੇ ਹੋਗੇ ਬਾਈ ਜੀ ਮੇਰੀ ਏਜ 16 ਸਾਲ ਆ ਮੈਂ ਪਲੱਸ 1 ਕਲਾਸ 'ਚ ਅੱਛਾ ਏਜ ਹਜੇ 16 ਸਾਲ ਆ ਦੇਖ ਲਓ ਦੋਸਤੋ ਤੁਸੀਂ ਦੇਖ ਸਕਦੇ ਹੋ ਵੀ ਇੱਕ ਜਵਾਨੀ ਦੇ ਉਸ ਪੜਾਅ 'ਤੇ ਆ ਜਿੱਥੋਂ ਜ਼ਿੰਦਗੀ ਨੂੰ ਮੋੜ ਮੁੜਨੇ ਹੁੰਦੇ ਆ ਹੈ ਨਾ ਕਹਿੰਦੇ ਹੁੰਦੇ ਜਿਹਦਾ ਆਹ ਉਮਰ ਦੇ ਵਿੱਚ ਪੈਰ ਭੜਕ ਗਿਆ ਉਹ ਮੁੜ ਕੇ ਦੁਬਾਰੇ ਪੈਰ ਸਹੀ ਰਾਹ ਆਉਣ 'ਤੇ ਪਤਾ ਹੀ ਨਹੀਂ ਕਿੰਨਾ ਸਮਾਂ ਲੱਗ ਜੇ ਪਰ ਜਿਹੜੇ ਬੱਚੇ ਦੀ ਆਹ ਉਮਰ ਦੇ ਵਿੱਚ ਐਨਰਜੀ ਇੱਕ ਸਹੀ ਵੇ ਅਤੇ ਸਹੀ ਰਸਤੇ 'ਤੇ ਵੱਗ ਗਈ ਹੈ ਨਾ ਆਪਾਂ ਕਹਿੰਦੇ ਵੀ ਸਟੇਅਰਿੰਗ ਜੇ ਸਹੀ ਹੱਥਾਂ 'ਚ ਆ ਗਿਆ ਤਾਂ ਉਹਨੇ ਪਤਾ ਨਹੀਂ ਕਿੱਥੇ ਤੱਕ ਚਲਿਆ ਜਾਣਾ ਗਾ ਅਤੇ ਜੇਕਰ ਆਪਾਂ ਗੱਲ ਕਰੀਏ ਤੁਹਾਡੇ ਇਸ ਘੋੜਿਆਂ ਵਾਲੀ ਦੁਨੀਆ ਦੀ ਹੈ ਨਾ ਤਾਂ ਵੀ ਪਰਿਵਾਰ ਦਾ ਪਿਛੋਕੜ ਕੀ ਆ ਵੀ ਜਿਵੇਂ ਵੀ ਪਿਓ ਦਾਦਿਆਂ ਤੋਂ ਇਹ ਚੀਜ਼ ਮਿਲੀ ਆ ਜਾਂ ਇੱਧਰਲੇ ਪਾਸੇ ਤੁਹਾਡਾ ਕਿਵੇਂ ਆ ਕਿੱਥੋਂ ਸਫ਼ਰ ਸ਼ੁਰੂ ਹੋਇਆ ਇਹ ਮੈਂ ਵੀ ਕਹਾਂ ਤੁਹਾਨੂੰ ਜੀ ਕਿ ਪਹਿਲਾਂ ਸਾਡੇ ਦਾਦੇ ਪੜਦਾਦੇ ਰੱਖਦੇ ਸੀ ਨਹੀਂ ਇੱਦਾਂ ਬਿਲਕੁਲ ਵੀ ਨਹੀਂ ਸੀਗਾ ਇਹ ਸ਼ੌਂਕ ਮੈਨੂੰ ਪਿਆ ਅਤੇ ਮੈਂ ਬਸ ਸਟਾਰਟਿੰਗ ਕੀਤੀ ਮੈਂ ਵੀਡੀਓਜ਼ ਦੇਖਦੀ ਹੁੰਦੀ ਸੀ ਪਹਿਲਾਂ ਘੋੜਿਆਂ ਦੀ ਹਾਂਜੀ ਮੈਂ ਰੀਲਸ ਦੇਖਦੀ ਹੁੰਦੀ ਸੀ ਮੈਨੂੰ ਥੋੜ੍ਹਾ ਚਾਅ ਹੁੰਦਾ ਸੀਗਾ ਕਿ ਹੈ ਨਾ ਮੈਂ ਉਹ ਕਰਨਾ ਆਪਣਾ ਕਿ ਮੈਂ ਘੋੜੇ ਲੈਣੇ ਨੇ ਅਤੇ ਪਾਪਾ ਕਹਿੰਦੇ ਮੈਂ ਪਾਪਾ ਨੂੰ ਇੱਕ ਵਾਰ ਕਿਹਾ ਨਹੀਂ ਕਿ ਮੈਂ ਘੋੜੇ ਲੈਣੇ ਨੇ ਅਤੇ ਕਹਿੰਦੇ ਕਿ ਨਹੀਂ ਹੈ ਨਾ ਕਿ ਤੂੰ ਛੋਟੀਆਂ ਹਲੇ ਇੱਦਾਂ ਨਹੀਂ ਸਹੀ ਰਹੂਗਾ ਮੈਂ ਕਿਹਾ ਨਹੀਂ ਪਲੀਜ਼ ਹੈ ਨਾ ਕਿ ਮੈਨੂੰ ਚਾਹੀਦੇ ਨੇ ਕਹਿੰਦੇ ਤੂੰ ਸਾਂਭੇ ਨਹੀਂ ਜਾਣੇ ਫਿਰ ਉਹ ਕਹਿੰਦੇ ਫਿਰ ਚਲੋ ਮੇਰੀ ਥੋੜ੍ਹੀ 2-3 ਵਾਰ ਕਹਿਣ 'ਤੇ ਉਹਨਾਂ ਨੇ ਮੈਨੂੰ ਲਿਆਤੇ ਕਿਉਂਕਿ ਮੇਰੀ ਹਰ ਇੱਕ ਵਿਸ਼ ਪੂਰੀ ਹੁੰਦੀ ਹੈ ਕਿਉਂਕਿ ਉਹਨੂੰ ਇਕੱਲੀ ਕਰਕੇ ਕਹਿ ਦਿੰਦੇ ਨੇ ਹੈ ਨਾ ਅਤੇ ਫਿਰ ਉਹਨਾਂ ਨੇ ਮੇਰੇ ਇੱਕ ਵਾਰ ਗਏ ਅਤੇ ਮੈਨੂੰ ਘੋੜੇ ਲਿਆਤੇ ਸੀਗੇ ਜੀ ਠੀਕ ਹੈ ਹਾਂਜੀ ਮਤਲਬ ਜਿਵੇਂ ਸ਼ੁਰੂਆਤ ਦੇ ਵਿੱਚ ਦੇਖਿਆ ਜਾਵੇ ਵੀ ਤੁਸੀਂ ਰਾਈਡਿੰਗ ਵਗੈਰਾ ਵਾਲੀਆਂ ਵੀਡੀਓ ਦੇਖਦੇ ਸੀ ਹਾਂਜੀ ਹਾਂਜੀ ਵੀ ਜਿਵੇਂ ਸਵਾਰੀ ਹੁੰਦੀ ਹੈਗੀ ਅਤੇ ਉਦੋਂ ਮਨ ਦੇ ਵਿੱਚ ਇੱਕ ਚਾਅ ਉੱਠਿਆ ਵੀ ਤੁਸੀਂ ਵੀ ਸਵਾਰੀ ਕਰਨੀ ਆ ਤਾਂ ਜ਼ਿੰਦਗੀ ਦੇ ਵਿੱਚ ਜੇ ਆਪਾਂ ਦੇਖਿਆ ਜਾਵੇ ਜਦੋਂ ਪਹਿਲੀ ਵਾਰ ਸਵਾਰੀ ਕੀਤੀ ਤੀ ਹੈ ਨਾ ਤਾਂ ਕਿਹੜੇ ਉਸ ਸਟਾਲੀਅਨ 'ਤੇ ਜਾਂ ਆਪਾਂ ਕਹੀਏ ਵੀ ਘੋੜੀ ਜੇ ਕਰੀ ਸੀ ਕਿਹਦੇ ਉੱਪਰ ਮੈਂ ਮੇਅਰ 'ਤੇ ਕੀਤੀ ਸੀ ਆਪਣੀ ਨੂਰ ਅੱਛਾ ਹਾਂਜੀ ਅਤੇ ਉੱਧਰ ਵੀ ਲੈ ਕੇ ਜਾਵਾਂਗੇ ਤੁਹਾਨੂੰ ਹੈ ਨਾ ਅਤੇ ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਚਾਨਣ ਦੇ ਦਿਓ ਹੈ ਨਾ ਵੀ ਇਹਦਾ ਕੀ ਜਾਣਕਾਰੀ ਦੇ ਦਿਓ ਹਾਂਜੀ ਆਪਣੇ ਕੋਲੇ ਸਟਾਲੀਅਨ ਰਾਜੂ ਆ ਇਹ ਡਾਇਰੈਕਟ ਅਲੀਸ਼ਾਨ ਦਾ ਬੱਚਾ ਗਾ ਇਹਦੀ 63 ਪਲੱਸ ਹਾਈਟ ਆ ਗਈ ਠੀਕ ਹੈ ਹਾਂਜੀ ਤੇ ਇੱਕ ਇਹਦੇ ਬਾਰੇ ਮੈਂ ਵੀ ਸੁਣੀ ਆ ਗੱਲ ਹੈ ਨਾ ਤੇ ਕਹਿੰਦੇ ਫਿਲਮਾਂ ਦੇ ਵਿੱਚ ਵੀ ਇਹਦਾ ਬੜਾ ਬੋਲਬਾਲਾ ਰਿਹਾ ਹੈਗਾ ਹਾਂਜੀ ਇਹਨਾਂ ਨੇ ਗੱਗੂ ਗਿੱਲ ਜੀ ਦੀ ਫਿਲਮ 'ਚ ਰੋਲ ਕੀਤਾ ਸੀਗਾ ਇਹਨਾਂ ਨੇ ਤੇ ਇਹ 7 ਸ਼ੋਆਂ ਦਾ ਵਿਨਰ ਵੀ ਰਿਹਾ ਹੋਇਆ 7 ਸ਼ੋਆਂ ਦਾ ਵਿਨਰ ਹੈ ਕਹਿੰਦੇ ਇਸੇ ਕਰਕੇ ਇਹਨੂੰ ਨਾ ਵੀ ਫਿਲਮੀ ਘੋੜਾ ਹੀ ਕਹਿੰਦੇ ਆ ਹੈ ਨਾ ਹਾਂਜੀ ਸਾਰੇ ਇਹਨਾਂ ਨੂੰ ਜਾਣਦੇ ਆ ਫਿਲਮੀ ਘੋੜਾ ਹੈਗਾ ਹਾਂਜੀ ਬਿਲਕੁਲ ਤੇ ਐਤਕੀ ਜਦੋਂ ਆਪਾਂ ਤਲਵੰਡੀ ਸਾਹਿਬੋਂ ਉੱਥੇ ਗਏ ਸੀਗੇ ਤਾਂ ਉੱਧਰ ਗਏ ਸੀ ਨੂਰ 'ਤੇ ਗਏ ਸੀਗੇ ਹਾਂਜੀ ਮੈਂ ਨੂਰ 'ਤੇ ਰਾਈਡ ਕੀਤੀ ਸੀ ਨੂਰ ਕਣੀ ਚੱਲਦੇ ਆ ਦੋਸਤੋ ਹੈ ਨਾ ਤੁਹਾਨੂੰ ਦਿਖਾਵਾਂਗੇ ਅਤੇ ਉਸ ਤੋਂ ਬਾਅਦ ਰਾਈਡਿੰਗ ਦੀਆਂ ਹੋਰ ਵੀ ਉਹ ਕਰਾਂਗੇ ਅਤੇ ਇੱਕ ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਮੰਨ ਲਓ ਵੀ ਮੋਬਾਈਲ 'ਤੇ ਸੂਟ ਦੇਖ ਦੇਖ ਕੇ ਉਹ ਹੋਏ ਹੈ ਨਾ ਅਤੇ ਉਸ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਕੀ ਇਹ ਸਫ਼ਰ ਦੇ ਵਿੱਚ ਕੀ ਅੱਗੇ ਹੋਇਆ ਮੈਨੂੰ ਬਹੁਤ ਸਟਰਗਲ ਕਰਨਾ ਪਿਆ ਪਹਿਲੀ ਗੱਲ ਤਾਂ ਮੇਰੀ ਫੈਮਿਲੀ ਤੋਂ ਮਤਲਬ ਮੇਰੇ ਸਿਰਫ ਪਾਪਾ ਰਾਜੀ ਸੀਗੇ ਹੈ ਨਾ ਅਤੇ ਮੰਮਾ ਰਾਜੀ ਸੀਗੇ ਬਾਕੀ ਜੇ ਆਪਾਂ ਗੱਲ ਕਰੀਏ ਰਿਸ਼ਤੇਦਾਰਾਂ ਦੀ ਹੈ ਨਾ ਚਾਚੇ ਤਾਇਆਂ ਦੀ ਉਹ ਤਾਂ ਬਿਲਕੁਲ ਵੀ ਰਾਜੀ ਨਹੀਂ ਸੀਗੇ ਸਮਾਂ ਕਿ ਮੇਰੇ ਪਾਪਾ ਨੂੰ ਆ ਕੇ ਕਹਿੰਦੇ ਸੀ ਤੂੰ ਕੁੜੀ ਨੂੰ ਕਿਹੜੇ ਕੰਮਾਂ 'ਚ ਪਾਇਆ ਕਿਉਂ ਪਾਇਆ ਕੁੜੀ ਨੇ ਅੱਗੇ ਵਿਆਹ ਕੁੜੀ ਦਾ ਵਿਆਹ ਕਰਨਾ ਤੂੰ ਯੇ ਵੋ ਇੱਦਾਂ ਦੀਆਂ ਗੱਲਾਂ ਹੀ ਸੀਗੀਆਂ ਜ਼ਿਆਦਾਤਰ ਆਪਾਂ ਐਵੇਂ ਕਹੀਏ ਮੈਨੂੰ ਬਹੁਤ ਸਟਰਗਲ ਕਰਨਾ ਪਿਆ ਇੱਕ ਟਾਈਮ ਮੈਨੂੰ ਇੱਕ ਸਿਖਾਉਣ ਆਏ ਸੀ ਅੰਕਲ ਮਤਲਬ ਮੇਰਾ ਬਹੁਤ ਕਰਦੇ ਨੇ ਹੁਣ ਵੀ ਮਤਲਬ ਆਉਂਦੇ ਜਾਂਦੇ ਰਹਿੰਦੇ ਨੇ ਹੈ ਨਾ ਅਤੇ ਮੈਂ ਉਹਨਾਂ ਤੋਂ ਰਾਈਡਿੰਗ ਸਿੱਖਿਆ ਮੈਂ ਵੀ ਕਹਾਂ ਮੈਂ ਖੁਦ ਸਿੱਖੀਆਂ ਨਹੀਂ ਮੈਂ ਕਿਸੇ ਤੋਂ ਸਿੱਖੀ ਅੱਗੋਂ ਹੈ ਨਾ ਅਤੇ ਉਹਨਾਂ ਨੂੰ ਮੇਰੇ ਤਾਇਆ ਜੀ ਨੇ ਧਮਕੀ ਤੱਕ ਦਿੱਤੀ ਸੀਗੀ ਕਿ ਹਾਂ ਰਾਈਡਿੰਗ ਨਹੀਂ ਕਰਨੀ ਤੂੰ ਬੱਚੀ ਨੂੰ ਜੇ ਰਾਈਡਿੰਗ ਸਿਖਾਏਂਗਾ ਮੈਂ ਕਰ ਦੂੰਗਾ ਫਿਰ
ਮਤਲਬ ਮੈਨੂੰ ਮੇਰੇ ਪਾਪਾ ਨੇ ਸਪੋਰਟ ਕੀਤੀ ਤਾਂ ਮੈਂ ਅੱਜ ਇੱਥੇ ਖੜੀ ਆ। ਤਾਂ ਕਹਿ ਲਈਏ ਵੀ ਕਿਤੇ ਨਾ ਕਿਤੇ ਆਪਣੇ ਪਰਿਵਾਰ ਦੇ ਵਿੱਚ ਕਹਿੰਦੀ ਵੀ ਸਰੀਕਾ ਹੁੰਦਾ ਹਨਾ ਆਪਣਾ ਉਹ, ਤੇ ਉਹਨਾਂ ਨੂੰ ਇਹ ਚੀਜ਼ ਦਾ ਡਰ ਸਤਾਉਂਦਾ ਉਹ ਵੀ ਯਾਰ ਸਾਡੀ ਕੁੜੀ ਹੈਗੀ ਹਨਾ, ਵੀ ਕੀ ਪਤਾ ਅੱਗੇ ਜਾ ਕੇ ਕੀ ਹੋਣਾ ਹਨਾ, ਵੀ ਜਾਂ ਲੋਕ ਕੀ ਕਹਿਣਗੇ, ਵੀ ਕਿਤੇ ਇਹਦਾ ਅਸਰ ਆਪਾਂ ਕਹਿ ਦਈਏ ਜਿਵੇਂ ਆਪਾਂ ਕਹਿੰਦੇ ਵੀ ਅੱਗ ਦਾ ਸੇਕ ਪੈਂਦਾ ਹਨਾ ਆਲੇ ਦੁਆਲੇ ਪੈਂਦਾ ਹੈਗਾ, ਤਾਂ ਉੱਥੇ ਇਹ ਗੱਲ ਹੁੰਦੀ ਸੀਗੀ। ਤੇ ਜਦੋਂ ਫਿਰ ਸਭ ਤੋਂ ਪਹਿਲਾਂ ਨੂਰ ਲਿਆਂਦੀ ਸੀਗੀ, ਹਾਂਜੀ ਆਪਣੇ ਕੋਲ ਸਭ ਤੋਂ ਪਹਿਲਾਂ ਨੂਰ ਆਈ ਸੀ ਨੂਰ, ਤੇ ਇਸੇ ਤੇ ਸਭ ਤੋਂ ਪਹਿਲਾਂ ਸਵਾਰੀ ਕੀਤੀ। ਹਾਂਜੀ ਮੈਂ ਸਭ ਤੋਂ ਪਹਿਲਾਂ ਇਸ 'ਤੇ ਰਾਈਡ ਕੀਤੀ ਸੀ। ਠੀਕ ਹੈ ਹਾਂਜੀ, ਤੇ ਇੱਕ ਹੁੰਦਾ ਹੈਗਾ ਵੀ ਜਿਵੇਂ ਘੋੜਿਆਂ ਦੀ ਦੁਨੀਆਂ ਦੇ ਬਾਰੇ ਅਕਸਰ ਇੱਕ ਗੱਲ ਕਹੀ ਜਾਂਦੀ ਹੈ, ਕਹਿੰਦੇ ਇੱਥੇ ਜਿਹੜਾ ਨਵਾਂ ਬੰਦਾ ਹਨਾ ਹਨਾ, ਕਹਿੰਦੇ ਵੀ ਉਹਨੂੰ ਬਚ ਕੇ ਉਹ ਕਰਨਾ ਪੈਂਦਾ, ਵੀ ਉਹਨੂੰ ਕਈ ਬੰਦੇ ਦੇਸੀ ਭਾਸ਼ਾ 'ਚ ਕਹਿੰਦੇ ਆ ਵੀ ਉਹਨੂੰ ਚੌਪੜ ਵੀ ਦਿੰਦੇ ਆ, ਤੇਲ ਵੀ ਲਾ ਦਿੰਦੇ ਆ ਹਨਾ। ਕੋਈ ਤੁਹਾਡੇ ਨਾਲ ਕੋਈ ਕੌੜਾ ਮੀਟਰ ਤਜਰਬਾ ਇਹੋ ਜਿਹਾ ਹੋਇਆ? ਹੋਇਆ ਜੀ, ਇੱਕ ਵਾਰ ਨੀ, ਤਿੰਨ ਚਾਰ ਵਾਰ ਹੋਇਆ। ਤਿੰਨ ਚਾਰ ਵਾਰੀ ਪਰ ਅਸੀਂ ਸਹਿਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਆਪਾਂ ਅਕਸਰ ਦੇਖੀਏ ਤਾਂ ਘੋੜਿਆਂ ਦੇ ਮਾਮਲੇ 'ਚ ਇਹ ਚੀਜ਼ ਤਾਂ ਸਭ ਤੋਂ ਕੰਪਲਸਰੀ ਲੋਕਾਂ ਨੇ ਕਰ ਹੀ ਦਿੱਤੀ ਹੈ, ਕਿਉਂਕਿ ਝੂਠ ਤੇ ਲੋਕਾਂ ਨੇ ਇੰਨਾ ਕੁ ਜ਼ਿਆਦਾ ਅੱਗੇ ਤੱਕ ਵਧਾ ਦਿੱਤਾ ਘੋੜਿਆਂ ਦੇ ਮਾਮਲੇ। ਬਿਲਕੁਲ, ਕਿਉਂ ਇਹ 'ਚ ਦੋਸਤੋ ਕੀ ਹੁੰਦਾ ਨਾ ਵੀ ਜਿਹੜਾ ਨਵਾਂ ਬੱਚਾ ਹੁੰਦਾ ਹਨਾ, ਜਿਹੜਾ ਨਵਾਂ ਬੰਦਾ ਇਸ ਲਾਈਨ 'ਚ ਆਉਂਦਾ ਹਨਾ, ਤੇ ਉਹਨੂੰ ਜਾਨਵਰ ਲੈਣ ਦੀ ਹੁੰਦੀ ਆ ਵੀ ਯਾਰ ਵੀ ਵਧੀਆ ਜਾਨਵਰ ਮਿਲ ਜੇ ਹਨਾ, ਤੇ ਮੂਹਰੇ ਜਿਹੜਾ ਕੋਈ ਹੁੰਦਾ ਘੋੜਿਆਂ ਵਾਲਾ, ਤੇ ਉਹਦੀ ਇਹੀ ਚੀਜ਼ ਉਹਦੀ ਆਪਾਂ ਕਹਿ ਦਈਏ ਵੀ ਉਹਦੀ ਆਸ਼ਕੀ ਦਾ ਉਹਦੇ ਪਿਆਰ ਦਾ ਫਾਇਦਾ ਉਠਾ ਜਾਂਦਾ ਉਹ ਬੰਦਾ, ਤੇ ਉਹਨੂੰ ਪੈਸਿਆਂ 'ਚ ਉਹ ਹੋਇਆ ਜਾਂ ਜਿਹੜੀ ਚੀਜ਼ ਕਹੀ ਤੀ ਵੀ ਉਹ ਨਹੀਂ ਮਿਲੀ ਹੈਗੀ, ਮਤਲਬ ਪੈਸਿਆਂ ਦਾ ਹੀ ਹੋਇਆ। ਅੱਛਾ ਹਾਂਜੀ, ਵੀ ਮੰਨ ਲਓ ਵੀ ਜਿਵੇਂ ਸਾਡੇ ਇੱਕ ਮਿੱਤਰ ਨੇ ਦੱਸੀ ਗੱਲ, ਕਹਿੰਦਾ ਵੀ ਕੋਈ ਵਪਾਰੀ ਮੈਥੋਂ 2.5 ਲੱਖ ਰੁਪਏ ਦਾ ਬਛੇਰਾ ਜਾਂ ਬਛੇਰੀ ਘਰੋਂ ਲੈ ਗਿਆ ਹਨਾ, ਤੇ ਕਹਿੰਦਾ ਮੁਕਤਸਰ ਵਾਲੀ ਮੰਡੀ ਤੇ ਉਹੀ 10 ਲੱਖ ਦੀ ਕਰੀ ਖੜਾ ਹਨਾ, ਇਹ ਜਿਹਾ ਕੁਛ ਹੋ ਜਾਂਦਾ। ਕੁਛ ਏਦਾਂ ਕਿ ਆਪਾਂ ਟਰਸਟ ਕਰ ਲੈਂਦੇ ਹਾਂ ਹਨਾ ਕਿਸੇ ਤੇ, ਉਹਦੇ ਬਾਅਦ ਆਪਾਂ ਕਿਸੇ ਨਾਲ ਸਾਂਝਾ ਕੰਮ ਕਰ ਲੈਂਦੇ ਹਾਂ, ਤੇ ਉਹ ਬੰਦਾ ਪਤਾ ਅੱਗੋਂ ਕੀ ਕਰਦਾ, ਉਹਦਾ ਰਿਐਕਟ ਮਤਲਬ ਕਿ ਆਪਾਂ ਨੂੰ ਸ਼ੋਅ ਕਰੂਗਾ ਕਿ ਹਾਂ ਮੈਂ ਤੁਹਾਡਾ ਬਹੁਤ ਕਰਦਾ ਬਹੁਤ ਕਰਦਾ, ਬਟ ਉਹ ਫਿਰ ਪਤਾ ਕੀ ਕਰੂਗਾ, ਹਿਸਾਬ ਲਿਖਣ ਲਈ, ਮਤਲਬ ਆਪਾਂ ਨੇ ਕੋਈ ਹਿਸਾਬ ਵੀ ਨਹੀਂ ਲਿਖਿਆ ਹਨਾ, ਆਪਾਂ ਉਹ ਬੰਦੇ ਨਾਲ ਫੈਮਿਲੀ ਤਰ੍ਹਾਂ ਵਰਤ ਰਹੇ ਹਾਂ, ਉਹ ਆਪਾਂ ਨੂੰ ਸ਼ੋਅ ਕਰ ਰਿਹਾ ਕਿ ਆਪਾਂ ਫੈਮਿਲੀ ਹਾਂ ਫੈਮਿਲੀ ਹਾਂ, ਕਿਉਂਕਿ ਆਪਾਂ ਜਦੋਂ ਜਿੱਥੇ ਫੈਮਿਲੀ ਬਣ ਜਾਓ ਉੱਥੇ ਹਿਸਾਬ ਕਿਤਾਬ ਨਹੀਂ ਹੁੰਦਾ, ਹਿਸਾਬ ਨਹੀਂ ਹਨਾ, ਜਿੱਥੇ ਉਹ ਨਹੀਂ ਹੁੰਦਾ ਵੀ ਜਿੱਥੇ ਯਾਰੀ ਲੱਗ ਜਾਵੇ। ਹਾਂਜੀ ਹਨਾ, ਤਾਂ ਸਾਹਮਣੇ ਵਾਲਾ ਬੰਦਾ ਬਟ ਇਕੱਲੀ ਇਕੱਲੀ ਚੀਜ਼ ਹਿਸਾਬ ਲਿਖ ਰਿਹਾ, ਉਹ ਬੰਦਾ ਜੇ ਕੁਛ 1000 ਰੁਪਏ ਦੀ ਇੱਕ ਚੀਜ਼ ਵੀ ਦਵਾ ਰਿਹਾ ਨਾ, ਉਹ ਬੰਦਾ ਉਹ ਵੀ ਲਿਖ ਰਿਹਾ, ਉਹ ਵੀ ਲਿਖ ਰਿਹਾ। ਹਾਂਜੀ, ਤੇ ਉਹ ਕੁਛ ਖਵਾ ਵੀ ਰਿਹਾ ਉਹ ਵੀ ਲਿਖ ਰਿਹਾ, ਸੋ ਜਦੋਂ ਆਪਾਂ ਨੂੰ ਰਿਜ਼ਲਟ ਮਿਲਦਾ ਉਸ ਚੀਜ਼ ਦਾ ਹਨਾ, ਆਪਾਂ ਨੂੰ ਸ਼ੋਅ ਕਰਦੇ ਨੇ, ਬੜਾ ਅਜੀਬ ਲੱਗਦਾ ਕਿ ਆ ਕੀ ਹੋ ਗਿਆ ਹਨਾ, ਕਿ ਆਪਾਂ ਕਿਸੇ ਟਰਸਟ ਕਰ ਰਹੇ ਹਾਂ ਬੰਦੇ ਤੇ ਆਪਣੇ ਨਾਲ ਇੱਦਾਂ ਕਰ ਗਿਆ, ਇੱਦਾਂ ਕਰ ਗਿਆ। ਬਿਲਕੁਲ ਇਹ ਗੱਲ ਹੈਗੀ ਹਨਾ, ਪਰ ਫਿਰ ਵੀ ਦੇਖੋ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਸਾਈਡ ਤੇ ਰੱਖ ਕੇ ਹਨਾ, ਇੱਕ ਆਪਦੇ ਜਿਹੜਾ ਇੱਧਰ ਲਗਾਵ ਆਗਾ ਹਨਾ ਇਸ ਦੁਨੀਆਂ ਨਾਲ, ਜੇ ਆਪਾਂ ਗੱਲ ਕਰੀਏ ਤਾਂ ਆਪਣੇ ਸਿੱਖ ਇਤਿਹਾਸ ਦੇ ਵਿੱਚ ਆਉਂਦਾ ਵੀ ਗੁਰੂ ਸਾਹਿਬ ਦੀ ਸਵਾਰੀ ਹੈ ਹਨਾ, ਉਹਨਾਂ ਨੇ ਇਹੀ ਜਾਨਵਰ ਕਿਉਂ ਚੁਣਿਆ ਹਨਾ ਸਵਾਰੀ ਲਈ, ਦੇਖੋ ਵੀ ਕਿਤੇ ਨਾ ਕਿਤੇ ਇਹਨਾਂ ਦੇ ਵਿੱਚ ਖਾਸ ਗੱਲਬਾਤ ਆ, ਕਹਿੰਦੇ ਇਹ ਇੱਕ ਦੇਵਤਾ ਹੀ ਆ ਹਨਾ, ਵੀ ਜੇ ਆਪਾਂ ਮਨੁੱਖ ਹਾਂ ਤਾਂ ਇਹ ਦੇਵਤੇ ਨੇ, ਆਪਾਂ ਤੋਂ ਇੱਕ ਪਦਵੀ ਇਹਨਾਂ ਦੀ ਉੱਚੀ ਆ ਗਈ ਆਪਣੇ ਨਾਲ ਹਨਾ। ਬਿਲਕੁਲ, ਤੇ ਜੇਕਰ ਆਪਾਂ ਯਾਰਾਂ ਦੋਸਤਾਂ ਦੀ ਗੱਲ ਕਰੀਏ ਤਾਂ ਸਿਖਾਉਣ ਦੇ ਵਿੱਚ, ਤੇ ਵੀ ਜਿਵੇਂ ਕਈ ਵਾਰ ਜਾਣਕਾਰੀ ਦੀ ਗੱਲ ਹੁੰਦੀ ਹੈਗੀ ਹਨਾ, ਤੁਹਾਡੀਆਂ ਕਈ ਸਰਕਲ 'ਚ ਕੁੜੀਆਂ ਵੀ ਫਰੈਂਡ ਨੇਗੀਆਂ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ, ਤੇ ਵੀ ਹੋਰ ਜਿਵੇਂ ਆਪਾਂ ਸਿੱਖਣ ਦੀ ਗੱਲ ਕਰੀਏ ਕੋਈ ਫਰੈਂਡ ਸਰਕਲ ਦੇ ਵਿੱਚ ਕੋਈ ਸਿਖਾਉਣ ਵਾਲਾ ਹੋਵੇ? ਹਾਂਜੀ, ਮੇਰਾ ਇੱਕ ਮਤਲਬ ਵੀਰਾ ਅਤੇ ਇੱਕ ਮਤਲਬ ਫਰੈਂਡ ਆ, ਇੱਕ ਤੇਜੀ ਬਾਈ ਆ ਅਤੇ ਇੱਕ ਹੈਰੀ ਵੀਰਾ ਮੇਰਾ ਜੀ, ਜੋ ਮੈਨੂੰ ਹਮੇਸ਼ਾ ਗਾਈਡ ਕਰਦੇ ਰਹਿੰਦੇ ਨੇ ਕਿ ਤੇਰੇ ਲਈ ਇਹ ਚੀਜ਼ ਸਹੀ ਹੈ ਤੇਰੇ ਲਈ ਇਹ ਚੀਜ਼ ਗਲਤ ਆ, ਅਤੇ ਮੈਨੂੰ ਹਮੇਸ਼ਾ ਸਹੀ ਗਲਤ ਦਾ ਦੱਸਦੇ ਰਹਿਣਗੇ। ਮੋਸਟ ਮਤਲਬ ਇੰਪੋਰਟੈਂਟ ਮੇਰੇ ਲਈ ਦੋਨੋਂ ਪਰਸਨ ਨੇ, ਹੈਰੀ ਵੀਰਾ ਅਤੇ ਤੇਜੀ। ਮਤਲਬ ਪਾਪਾ ਇੱਕ ਇੱਦਾਂ ਕਿ ਮੈਨੂੰ ਮੇਰੇ ਲਈ ਉਹ ਨੇ ਸਪੋਰਟ ਬਹੁਤ ਵੱਡੀ ਨੇ ਮੇਰੇ ਲਈ, ਉਹ ਕਿ ਉਹ ਮੇਰੀ ਸ਼ਾਨ, ਮੇਰੇ ਲਈ ਸ਼ਾਨ ਹੈਗੀ ਹੈ, ਹੱਲਾਸ਼ੇਰੀ ਦੇਣੀ ਹੋ ਗਈ ਹਨਾ, ਹੌਸਲਾ ਦੇਣਾ ਵੀ ਹਾਂ ਠੀਕ ਹੈ ਵੀ ਆਹ ਕੰਮ ਕਰ ਲਾ, ਜਾਂ ਕਈ ਵਾਰ ਆਪਦਾ ਹੌਸਲਾ ਨੀ ਪੈਂਦਾ ਹੁੰਦਾ ਕਿਸ ਚੀਜ਼ ਨੂੰ, ਕਿਉਂ ਜਿਸ ਹਿਸਾਬ ਤੇ ਤੁਹਾਡੀ ਉਮਰ ਆ 16 ਸਾਲ ਦੀ, 16 ਸਾਲ ਦੇ ਜਵਾਕ ਮੁੰਡੇ ਕੁੜੀਆਂ ਦਾ ਕੀ ਹੁੰਦਾ ਹਨਾ, ਜਿਵੇਂ ਕਹਿੰਦੇ ਹੁੰਦੇ ਵੀ ਗੀਟੇ ਖੇਡਣ ਵਾਲੀ ਉਮਰ ਹੁੰਦੀ ਹੈਗੀ ਹਨਾ, ਤੁਸੀਂ ਆਹ ਉਮਰ ਦੇ ਵਿੱਚ ਮਾਣ ਸਨਮਾਨ ਹਾਸਲ ਕਰ ਰਹੇ ਹੋ, ਮੇਲਾਂ ਤੇ ਮੇਲਿਆਂ ਤੇ ਜਾਂਦੇ ਹੋ, ਤੁਹਾਡਾ ਉੱਚੀ ਇੱਕ ਤਕੜੇ ਤਕੜੇ ਬੰਦਿਆਂ ਤੋਂ ਮਾਣ ਸਨਮਾਨ ਮਿਲ ਰਿਹਾ ਹੈਗਾ, ਤੇ ਇੱਕ ਆਪਾਂ ਜਿਵੇਂ ਤਲਵੰਡੀ ਸਾਹਿਬ ਮੇਲੇ ਤੇ ਮੈਂ ਦੇਖਿਆ ਸੀ ਜਿੱਥੇ ਆਪਣੀ ਪਹਿਲੀ ਵਾਰ ਤੁਹਾਡੇ ਨਾਲ ਮੁਲਾਕਾਤ ਹੋਈ ਆ ਹਨਾ, ਜਦੋਂ ਤੁਸੀਂ ਸਵਾਰੀ ਕਰ ਰਹੇ ਸੀਗੇ, ਤੇ ਤੁਹਾਡੀ ਸਵਾਰੀ ਦੀ ਜਿਹੜੀ ਇੰਨੀ ਧਾਕੜ ਸੀ ਨਾ ਵੀ ਮੈਨੂੰ ਲੱਗਦਾ ਨਹੀਂ ਹੈਗਾ ਵੀ ਯਾਰ ਵੀ 16 ਸਾਲ ਦੀ ਕੁੜੀ ਸੀ ਉਹ ਹਨਾ, ਕਿਉਂ ਦੋਸਤੋ ਜਿਹੜੀ ਘੋੜੀ ਆ ਗਈ ਖੜੀ ਹੋ ਜਾ ਕਰੇ ਹਨਾ, ਤੇ ਫਿਰ ਇਹਨਾਂ ਨੇ ਆਪਦੇ ਆਪ ਨੂੰ ਸਟੇਬਲ ਕਰਾਇਆ ਪਿਆ ਉੱਥੇ ਵੀ ਮੇਲੇ ਦੇ ਵਿੱਚ, ਇੰਨੇ ਲੋਕਾਂ ਦੇ ਵਿੱਚ ਇੰਨੇ ਕੌਨਫੀਡੈਂਸ ਦੇ ਨਾਲ ਆਪਾਂ ਕਹਿ ਦਈਏ ਵੀ ਧੱਕ ਪਾਉਣੀ ਇੱਕ ਪੰਜਾਬੀ ਵਾਲੇ ਹਿਸਾਬ 'ਤੇ ਕਹੀਏ ਵੀ ਵੱਡੀ ਗੱਲਬਾਤ ਸੀਗੀ। ਅਤੇ ਉੱਥੇ ਮੰਨ ਲਓ ਜਿਵੇਂ ਆਪਣੀਆਂ ਦੂਜੀਆਂ ਬੱਚੀਆਂ ਵੀ ਆਈਆਂ ਤੀ ਹਨਾ, ਉਹ ਆਪਣੀ ਹਰਮਨ ਹੋ ਗਈ ਅਤੇ
ਖੁਸ਼ੀ ਐਲਦਾਰ ਹੋ ਗਈ ਹਨਾ ਤੇ ਦੂਜੀ ਮੁਸਕਾਨ ਹੋ ਗਈ ਹਨਾ ਤੇ ਮੰਨ ਲਓ ਜਿਵੇਂ ਤੁਸੀਂ ਤਿੰਨ ਚਾਰ ਫਰੈਂਡ ਸੀਗੇ ਤੇ ਕੁੜੀਆਂ ਵਾਲੇ ਇਸ ਲਾਈਨ ਦੇ ਵਿੱਚ ਕੀ ਹੁੰਦਾ ਜੇ ਆਪਾਂ ਗੱਲ ਕਰੀਏ ਜਿਵੇਂ ਘੋੜੇ ਵਾਲੀ ਦੁਨੀਆ ਇਹਦੇ ਵਿੱਚ ਗਿਣਵੀਆਂ ਚੁਣਵੀਆਂ ਕੁੜੀਆਂ ਨੇ ਕਿੱਥੇ ਨਹੀਂ ਹਰੇਕ ਕੁੜੀ ਨੂੰ ਐਂ ਹੁੰਦਾ ਵੀ ਯਾਰ ਵੀ ਇਸ ਲਾਈਨ 'ਚ ਜੇ ਕਿਤੇ ਇਕੱਲੀ ਮੈਂ ਹੋਵਾਂ ਹਨਾ ਵੀ ਹਰੇਕ ਥਾਂ 'ਤੇ ਜਾਊਂ ਤਾਂ ਇਕੱਲਾ ਮੇਰਾ ਮਾਣ ਸਨਮਾਨ ਹੋਊ ਹਨਾ ਵੀ ਜਿਵੇਂ ਤੁਹਾਡੀਆਂ ਹੋਰ ਫਰੈਂਡਾਂ ਨੇ ਕਿਵੇਂ ਆਪਸ ਦੇ ਵਿੱਚ ਵਧੀਆ ਗਈ ਉੱਤੋਂ ਹੀ ਵਧੀਆ ਜਾਂ ਫਿਰ ਵਿੱਚੋਂ ਵੀ ਵਧੀਆ ਵੀ ਨਹੀਂ ਆਪਾਂ ਐਵੇਂ ਕਹੀਏ ਹੈ ਨਾ ਉੱਪਰ ਉੱਪਰੋਂ ਨਹੀਂ ਮੇਰੀ ਸਭ ਤੋਂ ਬੈਸਟ ਫਰੈਂਡਸ ਆਪਣੀਆਂ ਹੈਗੀਆਂ ਨੇ ਹਰਮਨ ਬਰਾੜ ਅਤੇ ਆਪਣਾ ਮੁਸਕਾਨ ਸਿੱਧੂ ਮੇਰੇ ਬਹੁਤ ਕਲੋਜ਼ਲੀ ਫਰੈਂਡ ਨੇ ਅਸੀਂ ਡੇਲੀ ਫੋਨ 'ਤੇ ਗੱਲ ਵੀ ਕਰਦੇ ਹਾਂ ਮਤਲਬ ਸਾਡਾ ਇਸ਼ੂ ਹੈ ਨਹੀਂ ਕਿ ਹਾਂ ਉਹ ਮੇਰੇ ਘੋੜਿਆਂ 'ਚ ਤਾਂ ਮੇਰੀ ਉਹ ਮਤਲਬ ਕੰਪੀਟੀਟਰ ਆ ਇੱਦਾਂ ਅਸੀਂ ਕਦੇ ਸੋਚਿਆ ਹੀ ਨਹੀਂ ਹੈਗਾ ਅਤੇ ਉਹ ਦੋਨਾਂ ਨਾਲ ਮੇਰੀ ਸਭ ਤੋਂ ਵੱਧ ਬਣਦੀ ਹੈ ਖੁਸ਼ੀ ਨਾਲ ਵੀ ਸਾਨੂੰ ਮਤਲਬ ਮਿਲਦੇ ਰਹਿੰਦੇ ਨੇ ਖੁਸ਼ੀ ਵੀ ਹੈ ਨਾ ਨਿਊ ਨਿਊ ਮਤਲਬ ਜਿੱਥੇ ਕਿਤੇ ਵੀ ਮਿਲਦੇ ਹਾਂ ਤਾਂ ਜਗ੍ਹਾ 'ਤੇ ਜਾਂਦੇ ਹਾਂ ਆਪਾਂ ਘੋੜਿਆਂ ਵਾਲੇ ਤਾਂ ਉਹ ਮੈਨੂੰ ਮਿਲਦੇ ਰਹਿੰਦੇ ਨੇ ਅਤੇ ਆਪਣਾ ਜਿਹੜਾ ਉਹਦਾ ਖੁਸ਼ੀ ਔਰ ਉਹਦਾ ਮੁਸਕਾਨਦਾਰ ਉਹਦੇ ਗੱਲ ਹੈ ਹਰਮਨ ਦੀ ਉਹ ਸਭ ਤੋਂ ਬੈਸਟ ਮੇਰੀਆਂ ਬੈਸਟ ਫਰੈਂਡਾਂ ਹੀ ਕਹਿ ਸਕਦੇ ਆਪਾਂ ਉਹਨਾਂ ਨੂੰ ਹਾਂਜੀ ਅਤੇ ਪਹਿਲੀ ਵਾਰ ਮਿਲੇ ਕਿੱਥੇ ਸੀ ਉਹਨਾਂ ਨੂੰ ਮੈਂ ਮੇਰੀ ਦੋਨਾਂ ਨੂੰ ਮੈਂ ਮਿਲੀ ਪਹਿਲੀ ਵਾਰ ਕਿਤੇ ਮੈਂ ਇੰਸਟਾਗ੍ਰਾਮ 'ਤੇ ਮੇਰਾ ਕੰਟੈਕਟ ਬਣਿਆ ਮੈਂ ਖੁਦ ਕੰਟੈਕਟ ਬਣਾਇਆ ਉਹਨਾਂ ਨਾਲ ਹਾਂਜੀ ਠੀਕ ਹੈ ਹਾਂਜੀ ਇੰਸਟਾਗ੍ਰਾਮ 'ਤੇ ਮਿਲੇ ਹਾਂਜੀ ਜਦੋਂ ਤੁਸੀਂ ਆਪਣੀਆਂ ਪੋਸਟਾਂ ਵਗੈਰਾ ਜਾਂ ਉਹਨਾਂ ਦੀਆਂ ਦੇਖਦੇ ਹੋਵੋਗੇ ਹੈ ਤਾਂ ਕਹਿੰਦੇ ਵੀ ਆਪਾਂ ਨੂੰ ਇੱਕ ਭੁੱਖ ਹੁੰਦੀ ਹੈਗੀ ਹੈ ਨਾ ਕਹਿੰਦੇ ਲੋੜ ਕਾਢ ਦੀ ਮਾਂ ਗੀ ਮਤਲਬ ਤੁਹਾਨੂੰ ਇਸ ਚੀਜ਼ ਦੀ ਲੋੜ ਤੀ ਵੀ ਯਾਰ ਵੀ ਮੈਂ ਆਪਦੇ ਨਾਲ ਦੇ ਬੰਦਿਆਂ ਨੂੰ ਲੱਭਾਂ ਹੈ ਵੀ ਜਿਨ੍ਹਾਂ ਦੀ ਇਹੋ ਜਿਹੀ ਸੋਚ ਹੈਗੀ ਹਾਂਜੀ ਅਸੀਂ ਹੁਣ ਇੱਦਾਂ ਵੀ ਨਹੀਂ ਸੋਚਦੇ ਹੈਗੇ ਕਿ ਹੈ ਨਾ ਕਿ ਨਹੀਂ ਆਪਾਂ ਕੰਪੀਟੀਟਰ ਅਲੱਗ ਅਲੱਗ ਐਸਾ ਅਸੀਂ ਤਾਂ ਸੋਚਿਆ ਹੀ ਨਹੀਂ ਪਹਿਲੀ ਗੱਲ ਤਾਂ ਕਿ ਅਸੀਂ ਕੰਪੀਟੀਟਰ ਹਾਂ ਅਸੀਂ ਹੁਣ ਜਦ ਵੀ ਕਿਤੇ ਜਾਣਾ ਹੁੰਦਾ ਹੁਣ ਜਗਰਾਉਂ ਆ ਰਹੀ ਅਸੀਂ ਉਹਦੇ ਵਾਸਤੇ ਵੀ ਸਲਾਹ ਕਰਦੇ ਹਾਂ ਕਿ ਆਪਾਂ ਇਕੱਠੇ ਜਾਵਾਂਗੇ ਇਕੱਠੇ ਇੱਕੇ ਦਿਨ ਜਾਵਾਂਗੇ ਮਤਲਬ ਸਾਨੂੰ ਐਂ ਹੁੰਦਾ ਸੀ ਹਰੇਕ ਜਗ੍ਹਾ 'ਤੇ ਇਕੱਠੇ ਜਾਈਏ ਹਾਂਜੀ ਹਾਂ ਵੀ ਇਕੱਠੇ ਜਾਈਏ ਹੈ ਨਾ ਨਹੀਂ ਮਨ ਦੇ ਵਿੱਚ ਐਂ ਹੁੰਦਾ ਵੀ ਮੈਂ ਇਕੱਲਾ ਜਾਇਆ ਵਾਂ ਹੈ ਨਾ ਜਾਂ ਵੀ ਉਹ ਇਕੱਲੀਆਂ ਜਾਏ ਆਉਣਗੀਆਂ ਹੈ ਨਾ ਕੁਛ ਵੀ ਹੈਗਾ ਬਿਲਕੁਲ ਅਤੇ ਇੱਕ ਜਿਵੇਂ ਹੁਣ ਤਾਂ ਵਧੀਆ ਨਾਂ ਬਣਨ ਲੱਗ ਗਿਆ ਹੈ ਨਾ ਹਰੇਕ ਜਗ੍ਹਾ 'ਤੇ ਜਾਂਦੇ ਹੋ ਟਰਾਫੀਆਂ ਮਿਲਦੀਆਂ ਨੇਗੀਆਂ ਤਾਂ ਜਦੋਂ ਘਰ ਦੇ ਵਿੱਚ ਰੱਖਦੇ ਹੋ ਰਿਸ਼ਤੇਦਾਰ ਵੀ ਆਉਂਦੇ ਹੋਣਗੇ ਅਤੇ ਫਿਰ ਹੁਣ ਥੋੜ੍ਹੀ ਜਿਹੀ ਉਹ ਵੀ ਘੱਟ ਗਈ ਨੈਗੇਟਿਵਿਟੀ ਘੱਟ ਗਈ ਜਾ ਕੇ ਬਹੁਤ ਘੱਟ ਗਈ ਡਾਊਨ ਹੀ ਹੋ ਗਈ ਮੈਨੂੰ ਜਿਹੜੇ ਮਤਲਬ ਹੈ ਨਾ ਕਦੇ ਫੋਨ ਕਰਕੇ ਇੱਦਾਂ ਦਾ ਕੁਛ ਬੋਲਦੇ ਸੀ ਅੱਜ ਮੈਨੂੰ ਫੋਨ ਕਰਕੇ ਕੰਗਰੈਚੁਲੇਸ਼ਨ ਕਹਿੰਦੇ ਨੇ ਜਿਵੇਂ ਦੱਸ ਦਿਆ ਮੇਰਾ ਇੰਟਰਵਿਊ ਹੋਇਆ ਸੀ ਸਾਨੂੰ ਸੈਂਡ ਕਰੀ ਬਹੁਤ ਵਧੀਆ ਇੱਦਾਂ ਮਤਲਬ ਹੁਣ ਮੈਨੂੰ ਪੋਜ਼ਿਟਿਵ ਵਿਊ ਜ਼ਿਆਦਾ ਨੇਗੇ ਪੋਜ਼ਿਟਿਵ ਵਿਊ ਜ਼ਿਆਦਾ ਹੈਗੇ ਹੈ ਨਾ ਬਿਲਕੁਲ ਅਤੇ ਹੋਰ ਹੁਣ ਜ਼ਿੰਦਗੀ ਦੇ ਵਿੱਚ ਅੱਗੇ ਦਾ ਕੀ ਸੋਚਿਆ ਜਿਵੇਂ ਤੁਸੀਂ ਹੁਣ ਸਟੱਡੀ ਕਰ ਰਹੇ ਹੋ ਹੈ ਨਾ ਹਾਂਜੀ ਇਸ ਤੋਂ ਬਾਅਦ ਅੱਗੇ ਇਹਦਾ ਕੀ ਆ ਮੇਰਾ ਡ੍ਰੀਮ ਤਾਂ ਹੈਗਾ ਮੈਂ ਹਾਰਸ ਦੀ ਡਾਕਟਰ ਬਣਨਾ ਅੱਛਾ ਹਾਂਜੀ ਵੀ ਜਾਣੀ ਕਹਿ ਦਈਏ ਆਪਾਂ ਵੀ ਘੋੜਿਆਂ ਦੀ ਦੁਨੀਆਂ ਦੀ ਡਾਕਟਰ ਬਣਨਾ ਹੈ ਜਿਹੜੀ ਮੇਰੇ ਹਿਸਾਬ ਨਾਲ ਆਪਣੇ ਪੰਜਾਬ 'ਚ ਤਾਂ ਨਹੀਂ ਕੋਈ ਹੋਣੀ ਜੀ ਆਪਾਂ ਦੇਖੀ ਨਹੀਂ ਹਲੇ ਤੱਕ ਤਾਂ ਮੈਨੂੰ ਕੋਈ ਮਿਲੀ ਨਹੀਂ ਹਾਂਜੀ ਹਾਂ ਇੰਡੀਆ ਲੈਵਲ 'ਤੇ ਹੋਣਗੀਆਂ ਕਿਉਂ ਵੱਡਾ ਉਹ ਹੈਗਾ ਉੱਥੇ ਇੰਸਟੀਚਿਊਟਸ ਦੇ ਵਿੱਚ ਜਾਂ ਟੀਚਰ ਵਗੈਰਾ ਦੇ ਵਿੱਚ ਜੇ ਆਪਾਂ ਯੂਨੀਵਰਸਿਟੀ ਦੀ ਗੱਲ ਕਰੀਏ ਪਰ ਜੇ ਆਪਾਂ ਊਂ ਨੋਰਮਲੀ ਲਾਈਏ ਵੀ ਲੋਕਲ ਲੈਵਲ 'ਤੇ ਨਹੀਂ ਕੋਈ ਹੋਣਾ ਹੈ ਹਲੇ ਤੱਕ ਤਾਂ ਕੋਈ ਵੀ ਨਹੀਂ ਹਾਂ ਯੂਨੀਵਰਸਿਟੀ ਦੇ ਵਿੱਚ ਕਹਿ ਸਕਦੇ ਆਪਾਂ ਵੀ ਉੱਥੇ ਹੋਣਗੀਆਂ ਤੇ ਵੀ ਊਂ ਨਹੀਂ ਲੋਕਲ ਉਸ 'ਤੇ ਹੋਣਾ ਅਤੇ ਕੋਈ ਆਪਦਾ ਹੋਰ ਕੋਈ ਤਜਰਬਾ ਸ਼ੇਅਰ ਕਰਨਾ ਚਾਹੁੰਦੇ ਹੋਵੋ ਜਾਂ ਕੋਈ ਗੱਲ ਮੈਂ ਭੁੱਲ ਗਿਆ ਹੋਵਾਂ ਉਹ ਦੱਸਣੀ ਚਾਹੁੰਦੇ ਹੋਵੋ ਨਹੀਂ ਐਸੀ ਗੱਲ ਤਾਂ ਕੋਈ ਵੀ ਨਹੀਂ ਬਟ ਮਤਲਬ ਮੇਰਾ ਇਹੀ ਕਿ ਇੱਦਾਂ ਕਿ ਹੈ ਨਾ ਜੇ ਸਪੋਰਟ ਕਰਨ ਵਾਲੇ ਆਪਾਂ ਨੂੰ ਪਰਸਨ ਹੁੰਦੇ ਨੇ ਜਿਹੜੇ ਉਹ ਆਪਣੇ ਲਈ ਬਹੁਤ ਇੰਪੋਰਟੈਂਟ ਹੁੰਦੇ ਨੇ ਹੈ ਨਾ ਬਿਲਕੁਲ ਕਿ ਆਪਾਂ ਨੂੰ ਅੱਧੇ ਗਲਤ ਗਾਈਡ ਕਰਨ ਵਾਲੇ ਵੀ ਹੁੰਦੇ ਨੇ ਅੱਧੇ ਸਹੀ ਗਾਈਡ ਕਰਨ ਵਾਲੇ ਹੁੰਦੇ ਨੇ ਉਹ ਆਪਣੇ ਹੱਥ 'ਚ ਆ ਕੇ ਆਪਾਂ ਕਿਹੜੇ ਨੂੰ ਫੜਨਾ ਕਿਹੜੇ ਨੂੰ ਫੜਨਾ ਬਿਲਕੁਲ ਤੇ ਮੈਂ ਉਹੀ ਦੱਸਾਂ ਕਿ ਮਤਲਬ ਤੇਜੀ ਵੀਰਾ ਜਿਹੜਾ ਤੇ ਇੱਕ ਹੈ ਨਾ ਉਹ ਆਪਣਾ ਹੈਰੀ ਵੀਰਾ ਇਹ ਦੋਨਾਂ ਦਾ ਇੱਦਾਂ ਕਿ ਉਹ ਮਤਲਬ ਇੱਦਾਂ ਨਹੀਂ ਕਿ ਉੱਪਰੋਂ ਉੱਪਰੋਂ ਮੈਨੂੰ ਕਹਿੰਦੇ ਹੋਣਗੇ ਹੈ ਨਾ ਜਾਂ ਸਿਰਫ ਹੱਲਾਸ਼ੇਰੀ ਜਿਵੇਂ ਉਹਨਾਂ ਨੂੰ ਇੱਕ ਫੋਨ ਕਰਦੇ ਆ ਕਿ ਮੈਨੂੰ ਇੱਥੇ ਲੋੜ ਆ ਮੇਰੇ ਨਾਲ ਉੱਥੇ ਆ ਕੇ ਖੜਦੇ ਵੀ ਨੇਗੇ ਹਾਂਜੀ ਨਹੀਂ ਨਹੀਂ ਬਿਲਕੁਲ ਅਤੇ ਘਰੋਂ ਨਹੀਂ ਐਂ ਹੁੰਦਾ ਵੀ ਜਿਵੇਂ ਕਈ ਵਾਰ ਐਂ ਹੁੰਦਾ ਵੀ ਯਾਰ ਵੀ ਮੰਨ ਲਓ ਜਿਵੇਂ ਤੇਜੀ ਉੱਧਰੋਂ ਮਾਨਸਾ ਇਲਾਕੇ ਦਾ ਹੈ ਨਾ ਅਤੇ ਤੁਸੀਂ ਇੱਧਰੋਂ ਘਰੇ ਨਹੀਂ ਕਈ ਵਾਰ ਐਂ ਕਹਿੰਦੇ ਵੀ ਹਾਂ ਵੀ ਕੁੜੀ ਵੀ ਮੁੰਡੇ ਨੂੰ ਕਿਵੇਂ ਫੋਨ ਕਰਦੀ ਹੈ ਜਾਂ ਕੀ ਉਹ ਕਰਦੀ ਹੈ ਨਹੀਂ ਨਹੀਂ ਇੱਦਾਂ ਦਾ ਉਹ ਬਿਲਕੁਲ ਵੀ ਨਹੀਂ ਹੈਗਾ ਮੇਰੀ ਫੈਮਿਲੀ 'ਚ ਸਮਾਂ ਕਿ ਮੈਨੂੰ ਮਤਲਬ ਪਾਪਾ ਨੂੰ ਮੈਂ ਪਾਪਾ ਨਾਲ ਖੁਦ ਗੱਲ ਕਰਵਾਉਣੀ ਆ ਮੇਰੇ ਇੱਕ ਅੱਧਾ ਫਰੈਂਡ ਨਹੀਂ ਬਹੁਤ ਫਰੈਂਡਸ ਨੇ ਘੋੜਿਆਂ ਦੇ ਮਾਮਲੇ 'ਚ ਦੇਖੇ ਤਾਂ ਅੱਜ ਦੇ ਟਾਈਮ 'ਚ ਤਾਂ ਮੇਰੇ ਬਹੁਤ ਫਰੈਂਡਸ ਬਚ ਚੁੱਕੇ ਨੇ ਹੈ ਨਾ ਕਿਉਂਕਿ ਹਰੇਕ ਫੋਨ ਕਰਕੇ ਪੁੱਛਦਾ ਜਾਂ ਕਿੱਦਾਂ ਵੀ ਤਾਂ ਫਿਰ ਮੈਂ ਹਰੇਕ ਦੀ ਪਾਪਾ ਨਾਲ ਵੀ ਗੱਲ ਕਰਵਾਉਣੀ ਆ ਪਾਪਾ ਨਾਲ ਵੀ ਜਾਣਕਾਰੀ ਦਿੰਦੀ ਆ ਮਤਲਬ ਪਾਪਾ ਇੱਕ ਇੱਦਾਂ ਕਿ ਮੈਨੂੰ ਮੇਰੇ ਲਈ ਉਹ ਨੇ ਸਪੋਰਟ ਬਹੁਤ ਵੱਡੀ ਨੇ ਮੇਰੇ ਲਈ ਉਹ ਕਿ ਉਹ ਮੇਰੀ ਸ਼ਾਨ ਮੇਰੇ ਲਈ ਸ਼ਾਨ ਹੈਗੀ ਦਰਖਤਾਂ ਵਜੋਂ ਦਰਖਤ ਦੀ ਮੇਰੇ ਲਈ ਸ਼ਾਨ ਹੈਗੇ ਕਿਉਂਕਿ ਉਹ ਮੈਨੂੰ ਹਰੇ ਤੁਸੀਂ ਉਹਨਾਂ ਦੀ ਸ਼ਾਨ ਦੇ ਵਿੱਚ ਜੇ ਆਪਾਂ ਕਹੀਏ ਵੀ ਉਹ ਕਰ ਰਹੇ ਹੋ ਹਾਂਜੀ ਬਿਲਕੁਲ ਅਕਸਰ ਹੀ ਊਂ ਵੀ ਜੇ ਆਪਾਂ ਦੇਖੀਏ ਨਾ ਜਿਹੜੀ ਘੋੜਿਆਂ ਵਾਲੀ ਦੁਨੀਆ ਹਾਂਜੀ ਇਹਦਾ ਕੋਈ ਦਾਇਰਾ ਨਹੀਂ ਹੈਗਾ ਹਾਂਜੀ ਦਾਇਰਾ ਨਹੀਂ ਹੈਗਾ ਇਹਦਾ ਕੋਈ ਹਾਂਜੀ ਇੱਕ ਤਾਂ ਦਾਇਰਾ ਹੁੰਦਾ ਵੀ ਕਿਸੇ ਚੀਜ਼ ਦਾ ਦਾਇਰਾ ਸੀਮਿਤ ਹੁੰਦਾ ਗਾ ਇਹਦਾ ਨਾ ਤਾਂ ਪੈਸੇ 'ਚ ਕੋਈ ਦਾਇਰਾ ਹਾਂਜੀ ਐਂ ਨਹੀਂ ਪਤਾ ਆਪਣੇ ਘਰੇ ਕੋਈ ਕਿਹੋ ਜਿਹੀ ਚੀਜ਼ ਜੰਮੀ ਹੋਈ ਕਿਤੋਂ ਲੱਖਾਂ ਕਰੋੜਾਂ ਅਰਬਾਂ ਤੱਕ ਪਹੁੰਚ ਜੇ ਹੈ ਨਾ ਹਾਂਜੀ ਅਤੇ
क्यों नहीं अपना सोशल मीडिया से देख रहे हैं हाँ जी कुड़िया चंडीगढ़ मोहाली बैठ के बहुत कुछ गलत परोस के हाँ जी अगे आने का एक हों भी असी अगे आईए है ना उन्होंने ये चीज़ होंगी है कि भी असी फेम लईए पर उन्नी भीड़ दे विच एक तुसी है ना समाज तो बखरा राह चुन के जिसे आप कह दिए भी पहला तो घर दे जिम्मे दसा भी नैगेटिविटी का सामना करना पाया है ना फिर आले दुआले तो करना पाया भी एक होंगे नहीं भी खिच के किसी चीज के विचों निकल के आना तुम यह राह चुने है जिद बाला ज्यादा अंतों वो स्ट्रगल है वह भी एक कुड़ी के लिए स्टालियन होंगे अनेक आप कह दिए भी क्रॉस मीटिंग वगैरह भी होंगे ने है ना पर बहरले देशों के यह चीज नॉर्मल ही है हाँ जिमें बई बब्बी जट्ठा जी ने उत्थे कही थी कि जदों ना असी बाबा जोरा सिंह जी इंटरव्यू करी जांदे सी उत्थे थोड़ी गल चल पी भी अपने पंजाब दीआं धीआं आईआं ने हैना ते आपां नूं बड़ी खुशी आ ते उत्थे बाई कहिंदा भी अपने उरे घट हैगा ते कहिंदा भी फॉरन दे विच तां जिहड़ियां अपणियां कुड़ियां नेगीआं गर्ल आ कहिंदा भी इही सवारी वगैरह करदीआं ने कि उह वजन हौला हुंदा हैना ते जानवर नूं कोई पता नहीं लगदा ते इही सारा उहनां नूं सांभ संभाल सारी इही करदीआं ने भी बहुत अगे नेगियां ते इत्थे जिहड़े अज्ज आपां फार्म ते खड़े आ रंधावा स्टड फार्म ते है ना इस टाइम एक दसे स्टालियन खड़ा गा राजू है ना ते एक इधर घोड़ी खड़ी है नूर नूर है कि नूरी नूर है ना ते इदों हुण अगे की प्लान कोई वधाउण दा कोई होवे तुहाडा भी कित्थे तक जाणा ना माड़ा जिहा अपने दर्शकां नूं नूर दे भी दर्शन करवा दईए आपां कह दईए भी तुहाडी इह फेवरेट आ है ना ते हाँ मैं भी देखा इन्हें उत्थे तेनू डिगया भी नहीं हैगा नहीं है पता जी मैं क्लिप सामी भी बैठा थी ते उपर इन्हें कॉन्फिडेंस नाल तुसी ओह करिया ते इन्हें सानू डिगया भी नहीं हैगा है ना हाँ जी ये लेके कित्थों आए सीगे ए आपां नूं ना इधरों इधर अपना की हरियाणा साइड तो ही मिली सी आपां नूं अच्छा हाँ जी मज्जू के लाइन दी आ ते बापू जोरा सिंह मज्जू के नाल है ना इहदियां जां इहदे नाल बापू जोरा सिंह मज्जू के जिहड़ी याद आ गई ओह ताजा हो जांदी है ते कह दईए भी अपने ਪੰਜਾਬ ਦਾ ਖੂਨ ਹੈ ਅਸਲ 'ਚ ਨਾ ਪੰਜਾਬ ਦੀ ਬਰੀਡ ਹੈਗੀ ਬਿਲਕੁਲ ਅਤੇ ਜਿਵੇਂ ਇਦੋਂ ਪਹਿਲਾਂ ਸ਼ੁਰੂ 'ਚ ਤੁਹਾਡੇ ਕੋਲ ਹਾਂਜੀ ਕਿਹੜਾ ਸਟਾਲੀਅਨ ਸੀਗਾ ਰਾਜੂ ਤੋਂ ਪਹਿਲਾਂ ਕਿਹੜਾ ਸੀਗਾ ਆਪਣੇ ਕੋਲ ਹੀਰਾ ਸਟਾਲੀਅਨ ਸੀਗਾ ਜੀ ਅਤੇ ਉਹਨੂੰ ਵੀ ਮਤਲਬ ਨੂਰ ਤੋਂ ਬਾਅਦ ਆਪਣੇ ਕੋਲ ਉਹ ਆਇਆ ਸੀਗਾ ਨੂਰ ਤੋਂ ਬਾਅਦ ਉਹ ਆਇਆ ਸੀ ਅਤੇ ਆਪਾਂ ਨੇ ਉਹਨੂੰ ਰੱਖਿਆ ਉਸ ਤੋਂ ਬਾਅਦ ਆਪਾਂ ਕਾਫੀ ਦੋ ਤਿੰਨ ਘੋੜੀਆਂ ਸੇਲ ਪਰਚੇਸ ਵੀ ਕਰਤੀਆਂ ਸੀਗੀਆਂ ਹੈ ਨਾ ਜੀ ਬਟ ਉਹ ਆਪਾਂ ਨੂੰ ਸੇਲ ਕਰਨ ਦਾ ਕਦੇ ਸੋਚਿਆ ਹੀ ਨਹੀਂ ਕਿਉਂਕਿ ਉਹਦੀ ਪਰਸਨੈਲਿਟੀ ਇੰਨੀ ਕੁ ਜ਼ਿਆਦਾ ਬੈਸਟ ਸੀ ਉਹ ਨੌਕਰਾ ਸੀਗਾ ਉਹ ਮਿੰਟੂ ਰੋਡੇਵਾਲ ਦਾ ਬੱਚਾ ਸੀਗਾ ਠੀਕ ਹੈ ਹਾਂਜੀ ਅਤੇ ਫਿਰ ਮਤਲਬ ਉਹਦੀ ਪਿਛਲੇ ਸਾਲ 6 ਜੂਨ ਨੂੰ ਉਹਦੀ ਡੈਥ ਹੋ ਗਈ ਸੀਗੀ ਅੱਛਾ ਆਪਣੀ ਫਾਰਮ 'ਤੇ ਹੋਈ ਸੀਗੀ ਡੈਥ ਅਤੇ ਮਤਲਬ ਉਸ ਤੋਂ ਬਾਅਦ ਮੇਰਾ ਮਤਲਬ ਮਨ ਨਹੀਂ ਸੀਗਾ ਕਿ ਹੈ ਨਾ ਮੈਂ ਕੋਈ ਸਟਾਲੀਅਨ ਲਿਆਵਾਂ ਕਿਉਂਕਿ ਆਪਣਾ ਮਨ ਬਹੁਤ ਅਪਸੈਟ ਹੋ ਜਾਂਦਾ ਕਿ ਆਪਾਂ ਕਿਸੇ ਚੀਜ਼ ਨੂੰ ਬਹੁਤ ਜ਼ਿਆਦਾ ਚਾਹੁੰਦੇ ਹਾਂ ਹੈ ਨਾ ਟੁਕੜਾ ਹੋ ਜਾਂਦਾ ਹੈ ਨਾ ਤੇ ਕੁਛ ਐਦਾਂ ਕਿ ਅੱਖਾਂ ਦੇ ਸਾਹਮਣੇ ਉਹ ਹੋਵੇ ਹੈ ਨਾ ਕਿ ਉਹਨੇ ਸਾਹ ਖਤਮ ਕਰੇ ਹੋਣ ਤਾਂ ਫਿਰ ਜਮੀ ਵੀ ਨਹੀਂ ਉਹ ਹੁੰਦਾ ਜੀ ਕਾਫੀ ਦਿਨ ਤਾਂ ਜਮੀ ਕੁਛ ਵੀ ਅੱਛਾ ਜਿਹਾ ਨਹੀਂ ਲੱਗਦਾ ਸੀਗਾ ਮੈਂ ਨੂਰ ਕੋਲ ਆਉਣਾ ਵੀ ਬੰਦ ਕਰਤਾ ਸੀਗਾ ਜਦ ਉਹਦੀ ਡੈਥ ਹੋਈ ਮੈਂ 5-6 ਦਿਨ ਆਈ ਨਹੀਂ ਇੱਥੇ ਵੀਰ ਬ੍ਰਦਰ ਹੀ ਆ ਜਾਂਦਾ ਹੁੰਦਾ ਸੀ ਉਹੀ ਕੰਮ ਕਰਕੇ ਜਾਂਦਾ ਸੀਗਾ ਮੈਂ ਆਉਣਾ ਹੀ ਬੰਦ ਕਰਤਾ ਸੀ ਕਿਉਂਕਿ ਮਤਲਬ ਮੂਡ ਕਾਫੀ ਅਪਸੈਟ ਹੋ ਜਾਂਦਾ ਹੁੰਦਾ ਸੀਗਾ ਕਿੱਥੇ ਇੱਥੇ ਆਉਂਦੇ ਸੀ ਨਹੀਂ ਤੁਹਾਨੂੰ ਸਾਹਮਣੇ ਹੀਰਾ ਮਿਲਦਾ ਹੈ ਨਾ ਉਹਨੇ ਹਿੰਕਣਾ ਸੀ ਆਪਣਾ ਰਾਜੂ ਵੀ ਬਹੁਤ ਮਤਾ ਠੰਡਾ ਉਹਦਾ ਵੀ ਹੈ ਨਾ ਜੀ ਤੇ ਹੀਰੇ ਦਾ ਤਾਂ ਬਹੁਤ ਜ਼ਿਆਦਾ ਹੀ ਠੰਡਾ ਸੀਗਾ ਉਹਦੇ ਨਾਲ ਜਿਵੇਂ ਮਰਜ਼ੀ ਘੋੜੀ ਛੱਡ ਦੋ ਹੈ ਨਾ ਜਿਹੜਾ ਮਰਜ਼ੀ ਬੱਚਾ ਵੀ ਅੰਦਰ ਵੜ ਜਾਵੇ ਉਹਨੂੰ ਉਹਨੂੰ ਵੀ ਨਹੀਂ ਕੁਛ ਕਹਿੰਦਾ ਸੀਗਾ ਬਟ ਆਪਾਂ ਜੇ ਗੱਲ ਕਰੀਏ ਕੋਈ ਸਟਾਲੀਅਨ ਕੋਲ ਆ ਕੇ ਖੜ ਜਾਵੇ ਉਹਨੂੰ ਖੜਨ ਵੀ ਨਹੀਂ ਦਿੰਦਾ ਸੀਗਾ ਹਾਂਜੀ ਤੇ ਉਹਦਾ ਇੱਦਾਂ ਦਾ ਮਤਾ ਸੀਗਾ ਫਿਰ ਉਹਨੂੰ ਅਟੈਕ ਆ ਗਿਆ ਸੀ ਫਿਰ ਉਹ ਕੁਛ ਵੀ ਨਹੀਂ ਰਿਹਾ ਮਤਲਬ ਕਹਿ ਸਕਦੇ ਹਾਂ ਆਪਾਂ ਤੇ ਮਨ ਤਾਂ ਇੱਕ ਵਾਰੀ ਟੁੱਟਦਾ ਹੀ ਹੈ ਨਾ ਜਦੋਂ ਕੋਈ ਇਹ ਹੈਪਨ ਹੁੰਦਾ ਗਾ ਤਾਂ ਨਰਾਸਗੀ ਵੀ ਹੋਣੀ ਜ਼ਰੂਰੀ ਹੈ ਕਿਉਂ ਇਹ ਵੀ ਨਾ ਇੱਕ ਆਪਣੇ ਕਹਿ ਦਈਏ ਵੀ ਪਾਰਟ ਨੇਗੇ ਜਿਵੇਂ ਪੋਜ਼ਿਟਿਵਿਟੀ ਤੇ ਨੈਗੇਟਿਵਿਟੀ ਹੁੰਦੀ ਆ ਆਈ ਸੁੱਖ ਦੁੱਖ ਹਨਾ ਹਾਂ ਇਹ ਚੀਜ਼ਾਂ ਨੇਗੀਆਂ ਹੁਣ ਜੇ ਇਹ ਨਾ ਹੋਣ ਤਾਂ ਆਪਾਂ ਕਹਿ ਦਈਏ ਵੀ ਲਾਈਫ ਦੇ ਵਿੱਚ ਕੋਈ ਉਹ ਨਹੀਂ ਹੋਏਗਾ ਟਵਿਸਟ ਨਹੀਂ ਹੈਗਾ ਲਾਈਫ ਦੇ ਵਿੱਚ ਪਰਮਾਤਮਾ ਨੇ ਆਪਾਂ ਨੂੰ ਇਹੀ ਸਿਖਾਇਆ ਵੀ ਤੁਹਾਡੇ ਕੋਲ ਦੁੱਖ ਆਉਂਦਾ ਜਾਂ ਵੀ ਆਪਣਾ ਪਿਆਰਾ ਇੱਥੋਂ ਚਲਾਇਆ ਜਾਂਦਾ ਹੈ ਨਾ ਤਾਂ ਉਦੋਂ ਬਾਅਦ ਫਿਰ ਆਪਾਂ ਆਪਣੀ ਜ਼ਿੰਦਗੀ ਕਿਵੇਂ ਸਰਵਾਈਵ ਕਰਨੀ ਹੈ ਕਿਵੇਂ ਉਸੇ ਤਰ੍ਹਾਂ ਲੰਘਣਾ ਹੈ ਨਾ ਉਸੇ ਤਰੀਕੇ ਨਾਲ ਉਹ ਹੋਣਾ ਬਿਲਕੁਲ ਤੇ ਹਾਂ ਬੋਲੋ ਫਿਰ ਨਹੀਂ ਤੁਸੀਂ ਬੋਲੋ ਹੁਣ ਹਾਂ ਤੇ ਇੱਕ ਮੈਂ ਇਹ ਗੱਲ ਕਹਿਣਾ ਸੀਗਾ ਜਿਵੇਂ ਹੁਣ ਸਕੂਲ ਦੇ ਵਿੱਚ ਜਾਂਦੇ ਹੋ ਤੁਸੀਂ ਹਾਂਜੀ ਹੈ ਨਾ ਤੇ ਸਕੂਲ ਦੇ ਵਿੱਚ ਮੰਨ ਲਓ ਫਰੈਂਡ ਨੇ ਜਾਂ ਟੀਚਰ ਨੇ
मॉर्निंग प्रेयर दस्या की अपनी बच्ची इथो जित के आई ऐसा सम्मानित किया मेनु फिर मतलब टीचरां नूं भी प्राउड फील हुंदा ते ओह भी मैनूं पुछदे रहिंदे ने हुण मैनूं उहनां ने जद मैं आई सीगी तलवंडी तों मैनूं सारा पुछया कि उत्थे की होया की बणिया किवें किवें की सीगा डेली दा फिर मैं उहनां नूं सारा दस्या इदां दा सीगी टीचर मैनूं बहुत सपोर्ट कर रहे ने नाल नाल हांजी क्यों असल च की है भी आपणे तां जे देखिया जावे भी ਆਪਣੀਆਂ ਮਹਿਲਾਵਾਂ ਨੇ ਹਨਾ ਇਸ ਕਿਉਂ ਉਹਨਾਂ ਨੇ ਤਾਂ ਮੰਡੀ 'ਚ ਜਾਣਾ ਹੀ ਕੀ ਹੈ ਮਤਲਬ ਵੈਸੇ ਵੀ ਘਰਾਂ ਦੇ ਵਿੱਚ ਹੁੰਦਾ ਵੀ ਜਿੱਧਰ ਆਪਣਾ ਸਟਾਲ ਹੀ ਆਉਣਾ ਕਹਿੰਦੇ ਵੀ ਇਹਨੂੰ ਘਰ ਤੋਂ ਦੂਜੀ ਸਾਈਡ ਬੰਨੋ ਹਨਾ ਇੱਥੋਂ ਤੱਕ ਆਪਣੇ ਘਰਾਂ ਦੇ ਵਿੱਚ ਹੋ ਚੁੱਕਿਆ ਹੈਗਾ ਮੈਂ ਬਹੁਤੇ ਫਾਰਮਾਂ 'ਤੇ ਦੇਖਿਆ ਕਹਿੰਦੇ ਨੇ ਵੀ ਉੱਧਰ ਬਾਗਲ 'ਚ ਵੀ ਸਟਾਲ ਹੀ ਆਉਣ ਉੱਧਰ ਰੱਖਿਆ ਪਿਆ ਹੈਗਾ ਉੱਧਰ ਉਹ ਕਰਾਇਆ ਪਿਆ ਹੁਣ ਉਹਨੂੰ ਸਾਈਡ 'ਤੇ ਉਹ ਕਰਾਇਆ ਪਿਆ ਪਰ ਫਿਰ ਵੀ ਤੁਸੀਂ ਜਿਗਰਾ ਕਰਕੇ ਉੱਥੇ ਗਏ ਉਹ ਇਹ ਗੱਲ ਇੱਕ ਸੋਚ ਦੀ ਹੁੰਦੀ ਹੈਗੀ ਆਪਾਂ ਕਈ ਵਾਰ ਕਹਿ ਦਿੰਦੇ ਵੀ ਇਹ ਕੋਈ ਨੋਰਮਲ ਗੱਲ ਨਹੀਂ ਹੈਗੀ ਹਨਾ ਇੱਕ ਮੰਨ ਲਓ ਵੀ ਇਹੋ ਜਿਹੇ ਮਾਹੌਲ ਦੇ ਵਿੱਚ ਜਾਣਾ ਜਿਹੜਾ ਆਪਣੇ ਇੱਥੇ ਬੰਦੇ ਐਕਸੈਪਟ ਹੀ ਨਹੀਂ ਕਰਦੇ ਹੈ ਨਾ ਪਰ ਫਿਰ ਵੀ ਪੰਜਾਬ ਦੇ ਵਿੱਚੋਂ ਤੁਸੀਂ ਕਿੰਨੀਆਂ ਕੁ ਕੁੜੀਆਂ 4 ਜਾਂ 5 ਹੋਣਗੀਆਂ ਹੱਦ 10 ਹੋਣਗੀਆਂ ਜੇ ਕੋਈ ਲੁਕੀ ਮਿਚੀ ਦੇਖ ਲਈਏ ਤੁਸੀਂ ਕੋਹ ਸਿਸਟਮ 'ਚ ਗਈਆਂ ਅਤੇ ਉੱਥੋਂ ਕਿੱਥੇ ਅੱਗੇ ਜਾਣਾ ਆਉਣ ਵਾਲੇ ਇਤਿਹਾਸ ਲਿਖਣ ਵਾਲੀਆਂ ਗੱਲਾਂ ਨੇਗੀਆਂ ਜਦੋਂ ਕਿਤੇ ਗੱਲਾਂ ਹੋਇਆ ਕਰਨਗੀਆਂ ਹੁਣ ਮੰਨ ਲਓ ਵੀ ਤੁਹਾਨੂੰ ਹਾਸੀ ਆਉਂਦੀ ਹੈਗੀ ਜਾਂ ਊਂ ਵੀ ਬੰਦਾ ਦੇਖਣ ਵਾਲਾ ਕਹੂਗਾ ਵੀ ਖਾਣੀ ਸੁੱਖੀ ਕੀ ਕਰੀ ਜਾਂਦਾ ਜਦੋਂ ਕਿਤੇ ਘੋੜਿਆਂ ਵਾਲੀ ਦੁਨੀਆ ਦੀ ਕੋਈ ਗੱਲਬਾਤ ਲਿਖੀ ਜਾਂਦੀ ਹੈ ਨਾ ਜਾਂ ਤਲਵੰਡੀ ਸਾਬੋ ਵਾਲੇ ਮੇਲੇ ਦੀ ਬਾਬੇ ਜੋਰੇ ਦੇ ਜਵਾਕ ਗੱਲ ਕਰਿਆ ਕਰਨਗੇ ਜਾਂ ਤੇਜੀ ਦੇ ਜਵਾਕ ਅੱਗੇ ਗੱਲਾਂ ਕਰਿਆ ਕਰਨਗੇ ਤਾਂ ਉੱਥੇ ਫੋਟੋਆਂ ਦੇ ਵਿੱਚ ਹੋਊਗਾ ਵੀ ਆਹ ਕੁੜੀਆਂ ਕੌਣ ਨੇ ਕਦੋਂ ਆਈਆਂ ਸੀਗੀਆਂ ਉਹ ਸਾਰਾ ਇੱਕ ਗਿਣਤੀ ਮਿਣਤੀ ਹੋਣੀ ਆ ਵੀ ਅੱਸਿਆ ਯਾਰ ਵੀ ਉਦੋਂ ਹੋਈ ਸੀ ਇਹ ਗੱਲ ਜਿਵੇਂ ਕਈ ਵਾਰ ਆਪ ਨੂੰ ਦੇਖ ਕੇ ਲੱਗਦਾ ਹੁੰਦਾ ਆਪਣੇ ਨਾ ਪਿੰਡਾਂ ਦੇ ਬੰਦੇ ਜਦੋਂ ਕਿਸੇ ਤਕੜੇ ਲੈਵਲ 'ਤੇ ਪਹੁੰਚੇ ਹੁੰਦੇ ਨੇ ਜਿਵੇਂ ਹੁਣ ਕਈ ਵਾਰ ਆਪਣੇ ਤਾਂ ਪਿੰਡਾਂ 'ਚ ਕਹਿ ਦਿੰਦੇ ਹੈਗੇ ਵੀ 1950-55 'ਚ ਪੈਸੇ ਬਣਦੇ ਨਹੀਂ ਤੀ ਹੈ ਨਾ ਆਪਦੇ ਮੈਂ ਘਰ ਤੋਂ ਗੱਲ ਕਰਾਂ ਤਾਂ ਕਹਿ ਦਿੰਦੇ ਵੀ ਪੈਸਾ ਬਣਦਾ ਨਹੀਂ ਤੀ ਭੁੱਖੇ ਮਰਨ ਵਾਲਾ ਕੰਮ ਹੁੰਦਾ ਸੀਗਾ ਇਕੱਲੀ ਬਸ ਖੇਤੀ ਕੜੀ ਖੇਤੀ ਦੀ ਆਮਦਨ ਆ ਗਈ ਪਰ ਉੱਥੇ ਹੀ ਕਈ ਬੰਦੇ ਇਹੋ ਜਿਹੇ ਵੀ ਸੀਗੇ ਜਿਹੜੇ ਉਸ ਟਾਈਮ ਕਹਿੰਦੇ ਵੀ ਅਸੀਂ ਬਾਈ ਆਪਦੀ ਕਮਾਈ ਕਰਕੇ ਬੋਲਟ ਲਿਆਉਂਦਾ ਸੀਗਾ ਕਹਿੰਦੇ ਬਈ ਅਸੀਂ ਆਪਦੀ ਕਮਾਈ ਕਰਕੇ ਆਹ ਲਿਆਉਂਦਾ ਸੀ ਪਰ ਉਦੋਂ ਸੋਚਦੇ ਹਾਂ ਵੀ ਯਾਰ ਇਹ ਬੰਦਿਆਂ ਨੇ ਕੰਮ ਕਰਿਆ ਉਹਨਾਂ ਦੇ ਪਰਿਵਾਰ ਅੱਜ ਕਿਸੇ ਹੋਰ ਜਗ੍ਹਾ 'ਤੇ ਨਹੀਂ ਇੰਨੀ ਤਰੱਕੀ ਕਰੀ ਵੀ ਹੈਗੀ ਅਤੇ ਜਿਹੜੇ ਸਾਡੇ ਵਾਲੇ ਨੇ ਉਹ ਮੰਨ ਲਓ ਹੁਣ ਅਸੀਂ ਉਹਨਾਂ ਦੀ ਸੋਚ 'ਤੇ ਪਹੁੰਚਿਆਂਗੇ ਅਸੀਂ ਹੁਣ ਕੈਮਰੇ ਜਾ ਕੇ ਲੈਣ 'ਤੇ ਆਏ ਹਾਂਗੇ ਪਰ ਜਿਹੜੇ ਬੰਦੇ ਅੱਜ ਤੋਂ 20 ਸਾਲ ਪਹਿਲਾਂ ਲੱਗ ਗਏ ਉਹਨਾਂ ਨੂੰ ਉਦੋਂ ਮਾਹੌਲ ਵੀ ਹੋਏ ਵੀ ਯਾਰ ਤੁਸੀਂ ਕਿਹੜੇ ਰਾਹ ਪਏ ਹੋ ਹੈ ਕਿਹੜੇ ਰਾਹ ਪਿਓਗੇ ਇਹ ਗੱਲ ਆ ਵੀ ਇਹ ਮਾੜੀ ਮੋਟੀ ਗੱਲ ਨਹੀਂ ਹੈਗੀ ਜੇ ਪਰਮਾਤਮਾ ਨੇ ਤੁਹਾਨੂੰ ਆਹ ਰਾਹ 'ਤੇ ਪਾਇਆ ਵੱਡੀ ਗੱਲਬਾਤ ਆ ਗਈ ਬਿਲਕੁਲ ਅਤੇ ਹੁਣ ਬਾਕੀ ਅੱਗੇ ਦਾ ਤੁਸੀਂ ਕੁਝ ਦੱਸਣਾ ਚਾਹੁੰਦੇ ਹੋਵੋ ਅਤੇ ਟੀਚਰ ਵੀ ਗਾਈਡ ਕਰਦੇ ਹੋਣਗੇ ਵੀ ਅੱਗੇ ਤੁਸੀਂ ਐਂ ਜਾ ਸਕਦੇ ਹੋ ਐਂ ਉਹ ਕਰ ਸਕਦੇ ਹੋ ਹਨਾ ਮਤਲਬ ਟੀਚਰ ਤਾਂ ਮੈਨੂੰ ਇੱਦਾਂ ਹੀ ਕਹਿੰਦੇ ਨੇ ਕਿ ਜਿੱਦਾਂ ਤੈਨੂੰ ਸਹੀ ਲੱਗਦਾ ਤੂੰ ਉੱਦਾਂ ਕਰ ਹੈ ਨਾ ਕਿ ਮਤਲਬ ਅਸੀਂ ਤੇਰੇ ਨਾਲ ਹਾਂ ਕਿ ਤੈਨੂੰ ਕਿਤੇ ਵੀ ਸਾਡੀ ਲੋੜ ਪਊਗੀ ਅਸੀਂ ਤੂੰ ਸਾਨੂੰ ਇੱਕ ਵਾਰ ਫੋਨ ਕਰੀ ਅਸੀਂ ਤੇਰੇ ਨਾਲ ਆ ਕੇ ਖੜਾਂਗੇ ਬਸ ਮੈਨੂੰ ਇਹੀ ਕਹਿੰਦੇ ਨੇ ਹਮੇਸ਼ਾ ਠੀਕ ਹੈ ਨਹੀਂ ਨਹੀਂ ਬਹੁਤ ਵਧੀਆ ਗੱਲ ਆ ਹਨਾ ਟੀਚਰ ਅਸਲ 'ਚ ਉਹੀ ਹੁੰਦਾ ਜਿਹੜਾ ਆਪਦੇ ਸਟੂਡੈਂਟ ਦੇ ਨਾਲ ਆਪਾਂ ਕਹਿ ਦਈਏ ਵੀ ਮੋਢੇ ਤੇ ਹੱਥ ਰੱਖ ਕੇ ਖੜਾ ਹੋ ਜੇ ਹਨਾ ਵੀ ਮੈਂ ਤੇਰੇ ਪਿੱਛੇ ਖੜਾ ਤੂੰ ਕਰ ਜੋ ਕਰਨਾ ਹਨਾ ਤੇ ਸਕੂਲ ਦੇ ਵਿੱਚ ਫਿਰ ਪੜ੍ਹਾਈ 'ਚ ਤਾਂ ਨਹੀਂ ਪਰੇਸ਼ਾਨੀ ਹੁੰਦੀ ਜਿਵੇਂ ਹੁਣ ਜਗਰਾਉਂ ਵਾਲਾ ਮੇਲਾ 7-8 ਦਿਨਾਂ ਦਾ ਹੋ ਜਾਂਦਾ ਜਿਵੇਂ ਮਤਲਬ ਹੁਣ ਮੈਨੂੰ ਇਹ ਛੁੱਟੀਆਂ ਹੁੰਦੀਆਂ ਨੇ ਜਿਵੇਂ ਹੁਣ ਸਾਨੂੰ ਫ੍ਰੀ ਕਰ ਦਿੰਦੇ ਨੇਗੇ ਹਨਾ ਤੇ ਉਹ ਤੋਂ ਬਾਅਦ ਮੈਮ ਕਈ ਵਾਰ ਐਕਸਟਰਾ ਕਲਾਸ ਵੀ ਲਾ ਦਿੰਦੇ ਨੇ ਸਾਡੀ ਵੈਸੇ ਸਾਨੂੰ ਛੇਤੀ ਛੁੱਟੀ ਹੋ ਜਾਂਦੀ ਹੈ ਅਗਰ ਪਲੱਸ 1 ਪਲੱਸ 2 ਨੂੰ ਤੇ ਫਿਰ ਉਹ ਸਾਨੂੰ ਮਤਲਬ ਸਟੱਡੀ ਉਸ ਤੋਂ ਬਾਅਦ ਐਕਸਟਰਾ ਟਾਈਮ ਵੀ ਸਾਨੂੰ ਉਹ ਕਰਦੇ ਨੇਗੇ ਠੀਕ ਹੈ ਹਾਂਜੀ ਦੋਸਤੋ ਬਾਅਦ ਜਿੰਨਾ ਕੁ ਆਪਾਂ ਕਹਿ ਦਈਏ ਵੀ ਪੜ੍ਹਾਈ ਦਾ ਵੀ ਤੁਹਾਡਾ ਪਿੱਛੇ ਰਹਿ ਜਾਂਦੇ ਹੋ ਤੇ ਉਹਨਾਂ ਕੋ ਨਾਲ ਹੁੰਦੇ ਤੁਹਾਡਾ ਫਿਰ ਖਾਸ ਕਹਿ ਦਈਏ ਵੀ ਖਿਆਲ ਰੱਖ ਕੇ ਪੜ੍ਹਾਇਆ ਜਾਂਦਾ ਹਾਂਜੀ ਹਾਂਜੀ ਹਾਂ ਬਿਲਕੁਲ ਤੇ ਹੋਰ ਕੋਈ ਰਬੂ ਕੋਈ ਆਪਦੇ ਮਨ ਦੀ ਗੱਲ ਕਹਿਣੀ ਹੋਵੇ ਤੇ ਕੋਈ ਹੋਰ ਤੁਹਾਡੇ ਮਨ ਦੇ ਬਲਬਲੇ ਹੋਣ ਕੋਈ ਸ਼ੇਅਰ ਕਰਨਾ ਚਾਹੁੰਦੇ ਹੋਵੋ ਮੈਂ ਹੋਰ ਤਾਂ ਕੁਛ ਨਹੀਂ ਕਹਿੰਦੀ ਬਟ ਮੈਂ ਲੋਕਾਂ ਨੂੰ ਇਹ ਜ਼ਰੂਰ ਕਹਿਣਾ ਚਾਹੂੰਗੀ ਕਿ ਆਪਣੀ ਨੈਗੇਟਿਵ ਹੈ ਜਿਹੜੀ ਉਹ ਚੇਂਜ ਕਰੋ ਕਿਉਂਕਿ ਮਤਲਬ ਕੁੜੀਆਂ ਨੂੰ ਇਸ ਲਾਈਨ 'ਚ ਅੱਗੇ ਵਧਣ ਦੇਵੋ ਕਿਉਂਕਿ ਬਹੁਤ ਮਤਲਬ ਕੁੜੀਆਂ ਇੱਦਾਂ ਦੀਆਂ ਨੇ ਜਿਹਨਾਂ ਨੂੰ ਸਟੱਡੀ ਕਰਨ ਦਾ ਵੀ ਚਾਂਸ ਨਹੀਂ ਮਿਲ ਰਿਹਾ ਆਈ ਐਮ ਸੋ ਲੱਕੀ ਕਿ ਮੇਰੇ ਪਾਪਾ ਮੈਨੂੰ ਸਟੱਡੀ ਵੀ ਕਰਨ ਦੇ ਰਹੇ ਨੇ ਮਤਲਬ ਇੱਦਾਂ ਅੱਗੇ ਵੀ ਜਾਣ ਦੇ ਰਹੇ ਨੇ ਮੈਂ ਚਾਹੁੰਦੀ ਹਾਂ ਕਿ ਹੋਰ ਵੀ ਮਤਲਬ ਕੁੜੀਆਂ ਇਸ ਲਾਈਨ 'ਚ ਅੱਗੇ ਆਉਣ ਅਤੇ ਮੇਰੀਆਂ ਬਹੁਤ ਵਧੀਆ ਫਰੈਂਡਸ ਬਣਨ ਅਤੇ ਸਾਡੇ ਨਾਲ ਬਰਾਬਰ ਹੋ ਕੇ ਚੱਲਣ ਅਤੇ ਬਾਕੀ ਮੈਂ ਇੱਦਾਂ ਵੀ ਕਿਹਾ ਹੋਇਆ ਹੈ ਨਾ ਕਿ ਆਪਣੇ ਕਈ ਵੀਰਾਂ ਦਾ ਮਤਲਬ ਸੁਪਨਾ ਹੁੰਦਾ ਹੈ ਨਾ ਕਿ ਹਾਂ ਅਸੀਂ ਵਧੀਆ ਸਟਾਲੀਅਨ ਤੋਂ ਬੱਚਾ ਲਈਏ ਹੈ ਨਾ ਕਿ ਵਧੀਆ ਮਤਲਬ ਬੱਚਾ ਲਈਏ ਬਟ ਉਹਨਾਂ ਦੇ ਫੀਸ ਕਾਰਨ ਉਹਨਾਂ ਦਾ ਸ਼ੌਂਕ ਮਰ ਜਾਂਦਾ ਕਿਉਂਕਿ ਆਪਾਂ ਕਈਆਂ ਨੇ ਥੋੜ੍ਹੇ ਨੀਵੇਂ ਉਹ ਤੋਂ ਹੁੰਦੇ ਨੇ ਹੈ ਨਾ ਉਹਨਾਂ ਨੇ ਘੋੜੀਆਂ ਰੱਖੀਆਂ ਹੁੰਦੀਆਂ ਨੇ ਨਹੀਂ ਪੇ ਕਰ ਸਕਦੇ ਫੀਸ ਹਾਂ ਨਹੀਂ ਪੇ ਕਰ ਸਕਦੇ ਫੀਸ ਤੇ ਫਿਰ ਉਹਦੇ ਕਰਕੇ ਉਹਨਾਂ ਨੂੰ ਔਖਾ ਹੁੰਦਾ ਫਿਰ ਮੇਰਾ ਤਾਂ ਇਹੀ ਕਹਿਣਾ ਕਿ ਆਪਣਾ ਸਟਾਲੀਅਨ ਖੜਾ ਜਦੋਂ ਮਰਜ਼ੀ ਤੁਸੀਂ ਘੋੜੀ ਲੈ ਕੇ ਆਓ ਆਪਾਂ ਫ੍ਰੀ ਉਹ ਕਰਾਵਾਂਗੇ ਕ੍ਰੋਸ ਕਰਾਵਾਂਗੇ ਵੀ ਰਾਜੂ ਖੜਾ ਹੈਗਾ ਹਨਾ ਹਾਂਜੀ ਆਲੀਸ਼ਾਨ ਦਾ ਬੱਚਾ ਹੈਗਾ ਹਾਂਜੀ ਤੇ 7 ਸ਼ੋਅ ਜੇਤੂ ਆ ਤੇ ਰਬੂ ਕਹਿੰਦੀ ਵੀ ਕਦੋਂ ਮਰਜ਼ੀ ਲੈ ਕੇ ਆਓ ਹਨਾ ਵੀ ਆਪਣੇ ਵੱਲੋਂ ਸੇਵਾ ਦੇ ਵਿੱਚ ਛੱਡਿਆ ਜਾਊਗਾ ਜਿਹੜੇ ਭਾਈਆਂ ਕੋਲੇ
नहीं कुछ हैगा हना भी जिवें मैं गल ना बई इत्थे रघु तेरे वाली गलती करदा साडे पिंड आ बई बहादुर सिंह धाली वाल ओह बंदे नूं बहुत साल हो गए घोड़े रखदे नूं ਉਹਨੇ ਆਪਦੀ ਘੋੜੀ ਮੇਟ ਕਰਵਾਉਣੀ ਸੀ ਸਣੀ ਰਣੀ ਵਾਲੇ ਦਿਲਬਾਗ ਤੋਂ ਅੱਛਾ ਜੀ ਤੁਹਾਨੂੰ ਪਤਾ ਉਹਦੀ ਲੱਖ ਰੁਪਇਆ ਫੀਸ ਆ ਗਈ ਹਾਂਜੀ ਹੈਨਾ ਤੇ ਬੰਦੇ ਕੋਲ ਪੈਸੇ ਨਹੀਂ ਸੀ ਹੈਗੇ ਹਾਂਜੀ ਹੈਨਾ ਤੇ ਉਹ ਸਣੀ ਨੂੰ ਜਾ ਕੇ ਕਹਿੰਦਾ ਵੀ ਯਾਰ ਵੀ ਮੈਂ ਘੋੜੀ ਵੀ ਬਾਈ ਇਹ ਤੋਂ ਮੇਟ ਕਰਵਾਉਣੀ ਆ ਯਾਰ ਮੇਰੇ ਕੋਲ ਪੈਸੇ ਵੀ ਨਹੀਂ ਹੈਗੇ ਹੈਨਾ ਤੇ ਸਣੀ ਰਣੀ ਹੈ ਬਾਈ ਦੀ ਆਪਾਂ ਕਹਿੰਦੇ ਵੀ ਦਰਿਆ ਜਿਹੜੀ ਦੇਖੋ ਕਹਿੰਦਾ ਕੋਈ ਗੱਲ ਨਹੀਂ ਵੀ ਤੂੰ ਕਰਵਾ ਕੇ ਲੈ ਜਾ ਜਦੋਂ ਤੇਰੇ ਕੋਲ ਪੈਸੇ ਹੋਏ ਮੈਨੂੰ ਉਦੋਂ ਦੇ ਦੀ ਉਹ ਬੰਦਾ ਕਹਿੰਦਾ ਫਿਰ ਮੈਂ ਤਿੰਨ ਵਾਰੀ 'ਚ ਉਹਨੂੰ ਕਰਕੇ ਪੈਸੇ ਦਿੱਤੇ ਪਰ ਜਦੋਂ ਉਹਦਾ ਬੱਚਾ ਹੋਇਆ ਨਾ ਬਾਈ ਹੈਨਾ ਤੇ ਸਾਡੇ ਪਿੰਡੋਂ ਉਹ ਬੱਚਾ ਤੇ ਦਿਲਬਾਗ ਦਾ ਬੱਚਾ ਤੂਫਾਨ ਮੇਰੇ ਕਾਰਡਾਂ 'ਤੇ ਵੀ ਉਹਦੀ ਫੋਟੋ ਲਾਈ ਵੀ ਹੈਗੀ 17 ਲੱਖ ਰੁਪਏ ਦਾ ਹਰੀਗੜ੍ਹੋਂ ਵਿਕ ਕੇ ਭਰਾਵੋ ਬੰਬੇ ਗਿਆ ਅਤੇ ਜਿਹੜੀ ਵੀਡੀਓ ਕਰਨ ਦਾ ਸੁਭਾਗ ਮੈਨੂੰ ਪ੍ਰਾਪਤ ਹੋਇਆ ਸੀਗਾ ਅਤੇ ਉਹ ਬਾਈ ਉਹਨੂੰ ਗੁਜਰਾਤ ਵਾਲਾ ਲੈ ਕੇ ਗਿਆ ਸੀਗਾ ਜਿਹਦਾ ਬੰਬੇ ਦੇ ਵਿੱਚ ਫਾਰਮ ਹੈਗਾ ਅਤੇ ਉਹ ਲੈ ਕੇ ਗਿਆ ਸੀ ਉਹੀ ਗੱਲ ਆ ਵੀ ਤੁਸੀਂ ਤਾਂ ਬਾਹਲੀ ਵੱਡੀ ਗੱਲ ਕਹੀ ਆ ਹੈਨਾ ਵੀ ਜਿਹੜੇ ਵੱਡੇ ਵੱਡੇ ਬੰਦੇ ਨਹੀਂ ਕਰ ਸਕਦੇ ਉਹ ਤੁਸੀਂ ਕਰਤੇ ਇੱਕ ਛੋਟੇ ਜਿਹੇ ਬੱਚੇ ਨੇ ਕਹਿੰਦੇ ਵੀ ਜਵਾਕਾਂ ਦਾ ਦਿਲ ਹੈਗਾ ਜਿਹੜਾ ਉਹ ਸਾਫ਼ ਹੁੰਦਾ ਹੈ ਨਾ ਬਿਲਕੁਲ ਅਤੇ ਤੁਹਾਡੀ ਆਈ ਡੀ ਬੋਲ ਦਿਓ ਇੱਕ ਵਾਰੀ ਕੀ ਆ ਹੈ ਨਾ ਮੇਰੀ ਇੰਸਟਾਗ੍ਰਾਮ ਤੇ ਆਈਡੀ ਹੈਗੀ ਹੈ ਰਵੂ ਡਬਲ ਅੰਡਰਸਕੋਰ ਤੇ 786 ਰਵੂ ਅੰਡਰਸਕੋਰ ਡਬਲ ਅੰਡਰਸਕੋਰ 786 ਤੇ ਇੱਥੇ ਤੁਹਾਡਾ ਪਿੰਡ ਕਿੱਥੇ ਆ ਕਈ ਵਾਰ ਕਿਸੇ ਵੀਰ ਨੇ ਤੁਹਾਡੇ ਕੋਲ ਇੰਟਰਵਿਊ ਕਰਨ ਆਉਣਾ ਹੋਵੇ ਹੈ ਨਾ ਤੇ ਤਾਂ ਆਪਣਾ ਪਿੰਡ ਕਿੱਥੇ ਜੇ ਪਾ ਜਾਂਦਾ ਇੱਥੇ ਆਪਣਾ ਚੰਡੀ ਪਿੰਡ ਆ ਜੀ ਡਕਾਲੇ ਰੋਡ ਤੇ ਆਪਣੇ ਪਟਿਆਲਾ ਜ਼ਿਲ੍ਹਾ ਪਟਿਆਲੇ ਤੋਂ ਡਕਾਲਾ ਰੋਡ ਤੇ ਜੰਡੀ ਪਿੰਡ ਆ ਠੀਕ ਚੰਡੀ ਕਿ ਚੰਡੀ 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 ਪਿੰਡ ਆ ਪਟਿਆਲੇ ਤੋਂ ਡਕਾਲਾ ਰੋਡ ਤੇ ਹਨਾ ਤੇ ਪਿੰਡ ਦੇ ਵਿੱਚ ਆਪਾਂ ਕਿੰਨਾ ਦੇ ਵਜਦੇ ਆ ਬਾਪੂ ਨੂੰ ਕੀ ਕਹਿੰਦੇ ਆਗੇ ਕੀ ਨਾਮ ਬਾਪੂ ਦਾ ਬਾਪੂ ਨੂੰ ਐਵੇਂ ਕਹਿੰਦੇ ਨੇ ਕਿ ਖੁਸ਼ੀ ਬਾਬਾ ਜੀ ਦੇ ਜਾਣਾ ਫਿਰ ਸਭ ਨੂੰ ਪਤਾ ਕਿ ਕੌਣ ਨੇ ਉਹ ਅਸਲ ਖੁਸ਼ੀ ਬਾਬਾ ਜੀ ਦੇ ਜਾਣਾ ਹਾਂਜੀ ਬਿਲਕੁਲ ਮਿੱਤਰੋ ਪਿੰਡ ਦੇ ਵਿੱਚ ਕਹਿ ਦਿਓ ਹਨਾ ਵੀ ਖੁਸ਼ੀ ਬਾਬਾ ਜੀ ਦੇ ਜਾਣਾ ਜਾਂ ਪਿੰਡ ਦੇ ਵਿੱਚ ਆ ਕੇ ਕਹਿ ਦਿਓ ਵੀ ਰਬੂ ਦੇ ਜਾਣਾ ਹਨਾ ਘੋੜੇ ਵਾਲੇ ਦੇ ਜਾਣਾ ਦੇਵੀ ਜਿਹਨਾਂ ਕੋਲੇ ਰਾਜੂ ਘੋੜਾ ਗਾ ਹਨਾ ਤੇ ਜਿਹੜੇ ਇਹ ਨੇ ਨਾ ਬਾਈ ਇਹ ਚੜ੍ਹਦੀ ਕਲਾ ਦੇ ਪ੍ਰਤੀਕ ਨੇਗੇ ਚੜ੍ਹਦੀ ਕਲਾ ਦੇ ਪ੍ਰਤੀਕ ਨੇ ਵੀਡੀਓ ਚਾਹੇ ਲੰਬੀ ਹੋ ਗਈ ਕੋਈ ਗੱਲ ਨਹੀਂ ਹਨਾ ਕੋਈ ਚੱਕਰ ਨਹੀਂ ਹੈਗਾ ਮੈਨੂੰ ਐਂ ਹੁੰਦਾ ਵੀ ਯਾਰ ਇਹ ਗੱਲਾਂ ਕਰਕੇ ਨਾ ਮੈਨੂੰ ਆਪਦੇ ਦਿਲ ਨੂੰ ਸਕੂਨ ਮਿਲਦਾ ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਹਰੇਕ ਕੰਮ ਪੈਸੇ ਲਈ ਨਹੀਂ ਹੁੰਦਾ ਹਰੇਕ ਕੰਮ ਆਪਦਾ ਪ੍ਰੋਫੈਸ਼ਨ ਨਹੀਂ ਹੁੰਦਾ ਇਹ ਕੰਮ ਮੈਂ ਆਪਦੇ ਪ੍ਰੋਫੈਸ਼ਨ ਦੇ ਤੌਰ 'ਤੇ ਵੀ ਕਰ ਰਿਹਾ ਅਤੇ ਆਪਦੇ ਦਿਲ ਨੂੰ ਸਕੂਨ ਦੇ ਤੌਰ 'ਤੇ ਵੀ ਕਰ ਰਿਹਾ ਕਿਉਂ ਫਿਰ ਉਹਨਾਂ 'ਚ ਮੇਰੀ ਗਿਣਤੀ ਵੀ ਹੋਣੀ ਹੈ ਵੀ ਹਾਂ ਯਾਰ ਵੀ ਸੁੱਖੀ ਸ਼ੇਰਗਿੱਲ ਗਿਆ ਅਤੇ ਉਹ ਸਾਡੇ ਪੰਜਾਬ ਦੀ ਧੀ ਹੈ ਨਾ ਵੀ ਰਬੂ ਦੀ ਵੀਡੀਓ ਕਰਕੇ ਆਇਆ ਸੀ ਹੈ ਨਾ ਮੈਂ ਕਹਿੰਦਾ ਵੀ ਤੂੰ ਪੁੱਤ ਤਰੱਕੀਆਂ ਮਾਣੇ ਅੱਗੇ ਹੈ ਨਾ ਜ਼ਿੰਦਗੀ 'ਚ ਪਰਮਾਤਮਾ ਤੈਨੂੰ ਬਹੁਤ ਅੱਗੇ ਲੈ ਕੇ ਜਾਵੇ ਭੀੜ ਦੇ ਵਿੱਚੋਂ ਨਿਕਲ ਕੇ ਅੱਗੇ ਆਉਣਾ ਬੜਾ ਔਖਾ ਹੁੰਦਾ ਜਿਹੜੇ ਬੰਦੇ ਨਿਕਲ ਕੇ ਆਏ ਨਾ ਇਹਨੂੰ ਪਤਾ ਵੀ ਇਹਨੇ ਆਪਦਾ ਕਿਵੇਂ ਕੌਨਫੀਡੈਂਸ ਸੰਭਾਲਿਆ ਕਿਵੇਂ ਛੋਟੀ ਜਿਹੀ ਉਮਰ ਦੇ ਵਿੱਚ ਘਰਦੇ ਕਹਿੰਦੇ ਹੁਣ ਟਿਕਦੀ ਨਹੀਂ ਹੈਗੀ ਤੂੰ ਕਿਹੜੇ ਪਾਸੇ ਪੈ ਗਈ ਆਹ ਕੀ ਕਹਿੰਦੇ ਨੇ ਉਹ ਕੀ ਕਹਿੰਦੇ ਨੇ ਹੈ ਨਾ ਬਹੁਤ ਗੱਲਾਂ ਹੁੰਦੀਆਂ ਨੇ ਹੈ ਨਾ ਅਤੇ ਤੇਰਾ ਵੱਡਾ ਜਜ਼ਬਾ ਤਾਂ ਜ਼ਿੰਦਗੀ ਦੇ ਵਿੱਚ ਬੜਾ ਅੱਗੇ ਜਾਣਾ ਹੈ ਨਾ ਸੋ ਦੋਸਤੋ ਆਪਣੀ ਬੱਚੀ ਸਮਝ ਕੇ ਸ਼ੇਅਰ ਕਰ ਦਿਓ ਹੌਂਸਲਾ ਦੇਖੋ ਕਿੱਡਾ ਵੱਡਾ ਵੱਡੇ ਵੱਡੇ ਲੋਕ ਹਿੰਮਤ ਹਾਰ ਜਾਂਦੇ ਨੇਗੇ ਅਤੇ ਬੱਚੀ ਦਾ ਹੌਂਸਲਾ ਦੇਖੋ ਕਿੱਡਾ ਵੱਡਾ ਅਤੇ ਇਦੋਂ ਬਾਅਦ ਇਹ ਤੋਂ ਆਪਾਂ ਰਾਈਡਿੰਗ ਦੇ ਵੀ ਝੂਟੇ ਲੈਣੇ ਹੈਗੇ ਅਤੇ ਉਹਦੇ ਕਲਿੱਪ ਤੁਸੀਂ ਆਲਰੇਡੀ ਉੱਪਰ ਚੱਲਦੇ ਦੇਖ ਰਹੇ ਹੋਣਗੇ ਅਤੇ ਜੇਕਰ ਵੀਡੀਓ ਵਧੀਆ ਲੱਗੀ ਜਾਂ ਜਿਹੜੇ ਬੰਦੇ ਨਵੇਂ ਆਏ ਹੈਗੇ ਤਾਂ ਫੇਸਬੁੱਕ ਯੂਟਿਊਬ ਅਤੇ ਇੰਸਟਾਗ੍ਰਾਮ ਨੂੰ ਸਬਸਕ੍ਰਾਈਬ ਫੋਲੋ ਅਤੇ ਲਾਈਕ ਕਰ ਲਿਓ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ ਜ਼ਰੂਰ ਕਰਿਓ ਵੀ ਬੱਚੀ ਦਾ ਜਿਹੜਾ ਹੁਨਰ ਆ ਕਿਵੇਂ ਲੱਗਿਆ ਹੈ ਨਾ ਅਤੇ ਹੌਂਸਲਾ ਦੇਖੋ ਕਿੰਨਾ ਕਿਵੇਂ ਲੱਗਿਆ ਮੈਂ ਕਹਿੰਦਾ ਵੀ ਜਿਹੜੇ ਆਪਣੇ ਬੱਚੇ ਨੇ ਉਹਨਾਂ ਦੇ ਵਿੱਚ ਇੰਨਾ ਜਜ਼ਬਾ ਹੋਣਾ ਚਾਹੀਦਾ ਇੰਨੀ ਸਪਿਰਟ ਹੋਣੀ ਚਾਹੀਦੀ ਹੈਗੀ ਕਿਉਂ ਜਿਹੜੀ ਇਹ ਉਮਰ ਆ ਨਾ ਇਸ ਟਾਈਮ ਜਿਹੜੀ ਸਪਿਰਟ ਹੁੰਦੀ ਆ ਨਾ ਅਤੇ ਉਹ ਜਿੱਧਰ ਨੂੰ ਪੈ ਗਈ ਉਸ ਲਾਈਨ ਦੇ ਵਿੱਚ ਉਹਨੇ ਤਰਸੱਲੀ ਮਚਾ ਦੇਣੀ ਆ ਅਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਅਤੇ ਮੈਂ ਧੰਨਵਾਦ ਕਰਦਾ ਬਾਈ ਤੇਜੀ ਦਾ ਜਿਹੜਾ ਇੰਸਟਾਗ੍ਰਾਮ ਦਾ ਸਟਾਰ ਆ ਹੈ ਨਾ ਜਿਹਨੇ ਮੈਨੂੰ ਅਤੇ ਇਹਦਾ ਪਿੰਡ ਦੱਸਿਆ ਕਿ ਉਹ ਮੈਂ ਨਹੀਂ ਭੁੱਲ ਗਿਆ ਸੀਗਾ ਅਤੇ ਤੇਜੀ ਬਾਈ ਤੋਂ ਮੈਨੂੰ ਇੱਥੇ ਰੈਫਰੈਂਸ ਮਿਲਿਆ ਹੈ ਨਾ ਅਤੇ ਮੈਂ ਇੱਥੇ ਪਿੰਡ ਲੱਭਿਆ ਅਤੇ ਇਹਦੀ ਆਈ ਡੀ ਲੱਭੀ ਅਤੇ ਉਰੇ ਆਇਆ ਨੰਬਰ ਮੰਗਿਆ ਅਤੇ ਧੰਨਵਾਦ ਮਿਹਰਬਾਨੀ ਥੈਂਕ ਯੂ